हमदर्द टीवी देख रहे सारे दर्शकों का स्वागत है। मैं अमन मोहन मोहजाल लैके हाजिर हाँ प्रोग्राम हैलो पंजाब। सो अज असी एक बहुत ही पंजाब के गंभीर मसले के उत्ते चर्चा करांगे। कंट्रैक्ट मैरिज का जिहड़ा काला धंधा पंजाब दे विच हो रहा है, लगातार ये मामले जिहड़े हैगे ने पंजाब दे विच वधदे ही जा रहे हैं। वड्डी गिनती दे विच इस दे नौजवान पीड़ित हो रहे हैं। पहला खबरां यह आउंदियां सी कि एनआरआई लाड़े इत्थे आए ते इत्थे लाड़ियां नाल विआह करदे ने ते उस तो बाद फरार हो जाते हैं, तो जिहड़ियां कुड़ियां इत्थे रह जांदियां ने उन्हां नूं पता नहीं हुंदा की करिए। तो अज दियां जिहड़ियां खबरां यह आ रही ने, जिहड़ियां इत्थों दियां कुड़ियां हैगियां ने वह इत्थे विआह करदियां ने, विदेशों में उडारी मारदियां ने ते उत्थे जा के अपने घर वाले नूं भुल जांदियां ने। कोई समां सी जदों माँ बाप अपने धी दे लई चंगा वर लभदे सी, लेकिन अज जिहड़ा समां हैगा अज माँ बाप धी दे लई अजिहा वर लभ रहे ने। उह कहिंदे भावें मुंडा घट पढ़िया लिखा होवे पर चार पैसे उसके कोल होने चाहिए ने। सो कंट्रैक्ट मैरिज का जिहड़ा काला धंधा पंजाब दे विच चल रहा है, इसनूं किवें ठल पाई जा सकती है, इस उत्ते चर्चा करांगे। पर उस तो पहला एक रिपोर्ट आपां जरूर देख लैंदे हां। पंजाब दे विच कंट्रैक्ट मैरिज का खतरनाक ट्रेंड, विदेश दे विच वसाउण दे नां दे उत्ते वड्डे पद्धर उत्ते ठगियां। 3600 लाड़ियां ने 5 सालां विच कई लाड़ियां नूं लाए रगड़े। 5 सालां विच मुंडे वालियां तों 150 करोड़ ठगे। विदेश जाके मुकर जांदियां ने लाड़ियां। विदेशों के वसन की चाहत रखने वाले 3600 पंजाबी मुंडे फर्जी विआहां का शिकार होकर 5 सालों के 150 करोड़ रुपए गुआ चुके ने। अजिहां 3300 तो ज्यादा शिकायत विदेश मंत्रालय के आईया ने, इन्हां दे विचों 3000 सिर्फ पंजाब दियां ने। पिछले 6 महीनों के विभाग कोल धोखाधड़ी के 200 मामले सामने आए ने। पंजाब दे विच कंट्रैक्ट मैरिज करके विदेश जाण दी चाहत रखण वाले नौजवानों की गिनती वधदी ही जा रही है। हर दिन औसतन 2 मुंडे ठगे जा रहे ने। मुंडे नूं विदेश भेजण की इच्छा रखण वाले परिवार अजे पंजाबी लड़की लभदे ने जिसने आइल्स प्रीख्या पास कीती होवे। इस मगरों मुंडे वाले पैसे ला के कुड़ी नूं विदेश पढ़न भेजदे ने। इस मगरों कुड़ी किसी तरह ग्रीन कार्ड हासिल कर लैंदी है। ज्यादातर मामलों दे विच कुड़ी जां तां मुंडे नूं कदे विदेश नहीं बुलाउंदी ते जां फिर विदेश दे विच बैठ के तलाक दी मंग करदी है। हुण तुहानूं दसदे आ कि किंज चलदा है फर्जी विआहां दा रैकेट। 5 पॉइंटां दे विच तुसीं समझ जाओगे कि मैरिज एग्रीमेंट दे विच की लिखिया हुंदा है। पहला पॉइंट, मुंडे ते कुड़ी दोहां पक्खां दी सहमति दे नाल मुंडे कुड़ी दा विआह हो रहा है। दूजा पॉइंट, कुड़ी ने आइल्स कीती है ते ओह विदेश जाना चाहुंदी है। तीजा पॉइंट, विदेश भेजण लई मुंडे दा परिवार कुड़ी दे परिवार दे उत्ते 25 तो लैके 40 लाख रुपए खर्च करदा है। चौथा पॉइंट, इस विच वीजा फीस, विद्यक अदारे दी फीस अते सिक्योरिटी मनी भी शामिल हुंदी है। पंजवां पॉइंट, इस दे विच शर्त हुंदी है कि कुड़ी विदेश पुज्जण मगरों मुंडे नूं भी उत्थे बुला लेवेगी। अजकल दे मुंडे कुड़ियां आइल्स दे चक्करां दे विच पए होए ने। तुहानूं दसदे आं कि आइल्स हुंदी की है। आइल्स दी फुल फॉर्म इंटरनेशनल इंग्लिश लैंग्वेज टेस्ट सिस्टम है। यह एक तरह का टेस्ट हुंदा है जिन्हां देशां दे विच इंग्लिश कम्यूनीकेशन की मुख भाषा है उत्थों दियां यूनिवर्सिटियां दे विच दाखले दे लई आइल्स की प्रीख्या ली जाती है। अजे देशां दे विच अमरीका, कैनेडा, न्यूजीलैंड, यूके, आस्ट्रेलिया तो इलावा कई होर देश शामिल ने। इस टेस्ट दे विच कैंडिडेट की अंग्रेजी बोलन सुनन अते लिखन की स्किल नूं परख्या जांदा है। हुण तुहानूं दसदे हां कि वड्डे घरां दे काकियां नूं किवें फसाया जांदा है जाल विच। पिंड दे विच एजेंट घट पढ़े लिखे परिवारां नूं दसदे हन कि उह अजिही लड़की नूं जानदे ने जो आइल्स पास है पर उस दी स्टडी वीजा ते होर खर्चे देने पैणगे। 3 महीनों के लुधियाना 30, जलंधर 70 मामले कंट्रैक्ट मैरिज मगरों धोखाधड़ी के दर्ज होए ने। पंजाब दे विच अजी धोखाधड़ी के 6 महीनों के 300 मामले सामने आए ने। धोखाधड़ी का वड्डा कारण बन रहा है स्पाउस वीजा। कुड़ियों के सहारे स्पाउस वीजा उत्ते मुंडे भी विदेश जा सकते ने। कुड़ी के आइल्स के 5 बैंड होने चाहिए ने। इस जरिए
कुड़ी नू विदेश दे विच सैटल होना सौखा हो जांदा है। इस तरह ग्रीन कार्ड दे भी मोह दे विच मुंडे कुड़ियां कमले होए पे ने। न्यूजीलैंड दे विच वड्डी गिनती विच पंजाबी कुड़ियां स्टूडेंट ने, उन्हां दे कोल ग्रीन कार्ड भी ने। इन्हां दे नाल व्याह करन लई मुंडियां दीआं लाइनां लगियां रहिंदियां ने। व्याह संबंधी पंजाब दे विच कुछ एजेंट डील करवांदे ने। जलंधर दे एस आई रघुवीर सिंह पुत्र गुरविंदर सिंह दा व्याह परनीत नाल होया। कुड़ी दे विदेश जाण दा खर्चा एस आई दे परिवार ने चुकिया। 23 लाख रुपया खर्च के नूं नूं विदेश भेजन मगरों नूं ने विदेश पहुंच के फोन चुकना बंद कर दिता अते बाद दे विच तलाक मंगन लगी। दूजा मामला, संगरूर जिले दे पिंड फलेडा दे गुरजीवन सिंह दा व्याह 22 दिसंबर 2019 नूं ठिंडा दे पिंड नागपुरा दी रहण वाली प्रभजोत कौर नाल होया। उस नूं कनेडा भेजन लई गुरजीवन ने 30.41 लाख रुपए खर्च किए, पर कनेडा जाण मगरों प्रभजोत ने गुरजीवन नूं बुलाउण तों इनकार कर दिता। तीजा मामला, फतेहगढ़ साहब जिले के मंडी गोबिंदगढ़ के मनजीत सिंह के पुत्र का विआह खमाणू की रहने वाली किरण के नाल होया। उस नूं कनेडा भेजन दे विच 13 लाख रुपए मनजीत ने खर्च किए अते कनेडा पुजन मगरों कुड़ी ने कहा कि ये शादी एक ड्रामा था। चौथा मामला, मोगा दे भुपिंदर सिंह दा व्याह पवनदीप कौर दे नाल होया। 30 लाख रुपए खर्च करके पवनदीप कौर नूं कनेडा भेजा गया। कनेडा पुज के कुड़ी ने भुपिंदर तो दूरियां बना लिया, जिस मगरों भुपिंदर मानसिक तौर दे उत्ते परेशान रहन लगी। हुण उस दे इलाज दे उत्ते 40,000 रुपए खर्च होया है। पंजवां मामला, जलंधर दा गुराया दा वासी मनदीप सिंह कनेडा सैटल होना चाहुंदा सी। पिंड टड्डा दे तीर्थ सिंह दी आइल्स पास कुड़ी प्रदीप कौर दे नाल 9 सितंबर 2019 नूं कंट्रैक्ट मैरिज होई। 25 लाख रुपए खर्चे, फिर प्रदीप कौर कनेडा चली गई अते उत्थों 10 लाख रुपए होर मंगे। इन्हां दा वी रोला चल रहा है। इह पंज ही ने अजिहां हजारां कहानियां ने जिस विच लाड़ियां इत्थों दे मुंडियां नूं ठग के विदेशां विच उडारियां मार गईआं ने। हर कोई यही सोच रहा है कि एक काला धंधा किवें बंद होना चाहिए, क्योंकि इस दे नाल पति पत्नी दे एक पवित्र रिश्ते दे उत्ते भी सवालिया चिन्ह लग रहा है। पंजाब अते हरियाणा हाई कोर्ट दी वकील दलजीत कौर ने दस्या है कि पंजाब दे विच हर दिन कंट्रैक्ट मैरिज विच धोखाधड़ी दीआं शिकायतां आ रहीआं ने, जिन्हां दे विच कुड़ियां विदेश दे विच सैटल होण लई मुंडियां दे नाल धोखा कर रहीआं ने अते पुलिस सिर्फ इन्हां मामलिआं दे विच IPC दी धारा 420 अते 120 तहत धोखाधड़ी दा मामला दर्ज कर रही है। पर असल दे विच इह सिर्फ धोखाधड़ी दा मामला नहीं, इस विच संबंधित मुंडियां दे परिवार वाले आर्थिक समाजिक ते मानसिक पीड़ा दा शिकार हो रहे ने। लड़की दे परिवार वाले धोखाधड़ी दा पूरा ड्रामा कुड़ी दे विदेश पुजन मगरों करते ने। इस तों बाद कुड़ी मुंडे नूं तलाक देण दी गल करदी है। अजे मामलिआं दे विच पुलिस कार्रवाई नहीं कर पाउंदी क्योंकि मुख मुलजम विदेश दे विच सैटल हो जांदी है। शिकायतकर्ता सिर्फ इंतजार करता रहिंदा है, इसलिए मौजूदा कानून दे विच बदलाव दी लोड़ है। अजे मुलजमां नूं रिपोर्ट करन दा नियम बनना चाहीदा है तां जो सख्त कार्रवाई हो सके। सो तुसी इत्थों ही अंदाज़ा ला सकते हो कि पंजाब दे विच किन्ने वड्डे पद्धर दे उत्ते एक काला धंधा जिहड़ा हैगा वो चल रहा है। सो सीनियर एडवोकेट सुनील मल्लन जी नाल इस मुद्दे उत्ते चर्चा करांगे, जो कंट्रैक्ट मैरिज का काला धंधा हैगा इस नूं किवें ठल पै सकती है, क्योंकि वड्डे पद्धर उत्ते जिहड़ियां ठगियां हैगियां ने वाजी रहियां ने, करोड़ों रुपए दियां जिहड़ियां ठगियां हैगियां ने वो हुण तक वज चुकियां ने। सब तो पहला निघा स्वागत करते हैं मलन साहब का। मलन साहब बड़ा निघा स्वागत है। सत श्रीकाल भाजी, सत श्रीकाल सारे दर्शकों जी। जी मलन साहब, की हो रहा अपने पंजाब नूं? ਉਹੀ ਪੰਜਾਬ ਜਿੱਥੇ ਪਹਿਲਾਂ ਕੁੜੀ ਦਾ ਰਿਸ਼ਤਾ ਲੱਭਣ ਲਈ ਸਾਰੇ ਰਿਸ਼ਤੇਦਾਰ ਲੱਗ ਜਾਂਦੇ ਸਨ, ਮਾਂ ਬਾਪ ਲੱਗ ਜਾਂਦੇ ਸਨ ਕੁੜੀ ਦਾ ਰਿਸ਼ਤਾ ਲੱਭਣ ਦੇ ਲਈ, ਕੋਈ ਚੰਗਾ ਵਰ ਲੱਭੀਏ। ਅੱਜ ਦੇ ਸਮੇਂ ਚੰਗੇ ਵਰ ਦੀ ਥਾਂ 'ਤੇ ਇਹ ਦੇਖਿਆ ਜਾਂਦਾ ਕਿ ਚੰਗਾ ਪੈਸਾ ਹੈ ਮੁੰਡੇ ਦੇ ਕੋਲੇ। ਗੱਲਬਾਤ ਕੀਤੀ ਜਾਂਦੀ ਕਿ ਭਾਈ ਕੁੜੀ ਨੇ ਵਿਦੇਸ਼ ਜਾਣਾ ਹੈਗਾ, ਪੈਸੇ ਲਾਓਗੇ ਤੁਸੀਂ ਜਾਂ ਨਹੀਂ ਲਾਓਗੇ? ਕੁੜੀ ਨੇ ਆਇਲਸ ਵਿੱਚ ਇੰਨੇ ਬੈਂਡ ਲਏ ਹੋਏ ਨੇ ਨਾ, ਇੱਕ ਤਰੀਕੇ ਨਾਲ ਕਿਹਾ ਜਾਵੇ ਇਸ ਦੇ ਤੌਰ 'ਤੇ ਇੱਕ ਸਮਝੌਤਾ ਹੋਣਾ ਸ਼ੁਰੂ ਹੋ ਗਿਆ। ਪਹਿਲਾਂ ਜਿਹੜਾ ਪਤੀ ਪਤਨੀ ਦਾ ਇੱਕ ਪਵਿੱਤਰ ਰਿਸ਼ਤਾ ਸੀ, ਤੁਹਾਨੂੰ ਨਹੀਂ ਲੱਗਦਾ ਕਿ ਇਸ ਨਾਲ ਇੱਕ ਦਾਗ ਲੱਗ ਰਿਹਾ ਉਸ ਰਿਸ਼ਤੇ ਨੂੰ? ਦੇਖੋ, ਇਹ ਸਮਾਜਿਕ ਬੁਰਾਈ ਹੈ, ਬਹੁਤ ਵੱਡੀ, ਬਹੁਤ ਵੱਡੀ ਸਮਾਜਿਕ ਬੁਰਾਈ ਹੈ। ਅਸੀਂ ਆਪਣੇ ਰਿਸ਼ਤਿਆਂ ਦਾ ਮੁੱਲ ਪਾਉਣ ਲੱਗ ਪਏ ਹਾਂ, ਵੇਚਣ ਲੱਗ ਪਏ ਹਾਂ ਆਪਣੇ ਧੀਆਂ ਪੁੱਤਰਾਂ ਨੂੰ।
ਇਹ ਅਫਸੋਸ ਹੈ, ਸਿਰਫ ਇਸ ਗੱਲ ਦਾ ਅਫਸੋਸ ਹੈ ਕਿ ਮੇਰੇ ਕੋਲ ਪੈਸੇ ਹੈਗੇ ਨੇ, ਸਾਹਮਣੇ ਵਾਲਾ ਗਰੀਬ ਹੈ। ਉਹ ਕਹਿੰਦਾ ਕਿ ਮੇਰੀ ਕੁੜੀ ਪੜ੍ਹ ਕੇ 6 ਬੈਂਡ ਲੈ ਆਈ ਹੈ। ਅਖਬਾਰ 'ਚ 50 ਐਡਾਂ ਨੇ ਰੋਜ਼, ਤੁਸੀਂ ਅਜੀਤ ਅਖਬਾਰ ਚੁੱਕੋ, ਤੁਸੀਂ ਪੰਜਾਬੀ ਦੀ ਕੋਈ ਅਖਬਾਰ ਚੁੱਕੋ ਵੀ 6 ਬੈਂਡ ਲਈ ਕੁੜੀ ਲਈ ਨਿਊਜ਼ੀਲੈਂਡ ਦੇ ਖਰਚਾ ਕਰਨ ਵਾਲੇ ਵਿਆਹ ਵਾਲਾ ਬੰਦਾ ਚਾਹੀਦਾ। ਬਹੁਤ ਹੀ ਵੱਡੀ ਸ਼ਰਮਨਾਕ, ਮੈਂ ਕਹਾਂਗਾ ਸਮਾਜਿਕ ਬੁਰਾਈ, ਧਾਰਮਿਕ ਬੁਰਾਈ। ਅਸੀਂ ਕਹਿੰਦੇ ਸੀ ਵੀ ਰਿਸ਼ਤੇ ਜਿਹੜੇ ਆ ਰੱਬ ਬਣਾਉਂਦਾ ਤੇ ਸਵਰਗਾਂ 'ਚ ਲਿਖੇ ਉੱਥੇ ਜਾਂਦੇ ਨੇ ਤੇ ਬਣਦੇ ਇੱਥੇ ਨੇ। ਮਤਲਬ ਮੈਂ ਗੰਦੀ ਸ਼ਬਦਾਵਲੀ ਜੇ ਇਸਤੇਮਾਲ ਕਰਾਂਗੀ, 4 ਦਿਨ ਦਾ ਸਰੀਰਕ ਰਿਸ਼ਤਾ ਤੇ ਮੁੜ ਕੇ ਫੋਰਨ ਕੰਟਰੀ ਔਰ ਉਸ ਤੋਂ ਬਾਅਦ ਕੋਰਟ ਕਚਹਿਰੀ ਤੇ ਜੁੱਤੀ ਹੋ ਜੁੱਤੀ। ਇਹੋ ਕੁਛ ਹੀ ਬਚ ਗਿਆ ਨਾ ਕਿ ਪਹਿਲਾਂ ਆਪਾਂ ਲਾਲਚ ਰੱਖਿਆ ਕਿ ਮੇਰਾ ਬੱਚਾ ਬਾਹਰ ਚੱਲ ਜੇ। ਅੱਛਾ, ਫਿਰ ਮੈਂ ਇਹੋ ਜਿਹੇ ਵੀ ਹਾਲਾਤ, ਇਹ ਜਿਹੜਾ ਬੰਦਾ ਇੰਡੀਆ 'ਚ ਆਪਣੇ ਬੱਚੇ 'ਤੇ ਪੈਸੇ ਨਹੀਂ ਖਰਚ ਰਿਹਾ ਉਹ ਪੈਸੇ ਵਾਲੀ ਸਾਮੀ ਲੱਭਦਾ। ਹੁਣ ਉਹਨੇ ਪੈਸੇ ਲਵਾ ਲਏ, ਆਪਣਾ ਬੱਚਾ ਬਾਹਰ ਭੇਜ ਲਿਆ, ਵਿਆਹ ਕਰਾ ਕੇ ਭੇਜਣ ਤੋਂ ਬਾਅਦ ਕੀ ਹੋਇਆ, ਜਦੋਂ ਉਹ ਬੰਦਾ ਉੱਥੇ ਭੇਜਤਾ ਤੇ ਇੰਡੀਆ, ਉੱਥੋਂ ਇੰਡੀਆ ਕੱਲ੍ਹ ਨੂੰ ਪੈਸੇ ਦੀ ਰਿਕਵਰੀ ਕਰਨੀ ਹੈ ਤੇ ਜਿਹੜੀ ਲੜਕੀ ਜਾਂ ਜਿਹੜੇ ਲੜਕੇ ਤੇ ਉਹਨੇ ਪੈਸੇ ਲਾਏ, ਬੈਂਡ ਜਿਹਨੇ ਲਏ ਸੀ, ਉਹਦੇ ਘਰ 'ਤੇ ਟੁੱਟੀ ਮੰਜੀ ਪਈ ਹੈ, ਸਾਈਕਲ 'ਤੇ ਉਹਦਾ ਡੈਡੀ ਘੁੰਮਦਾ, ਉਹ ਕਹਿੰਦਾ ਮੇਰੇ ਨੰਗ ਕਿਉਂਕਿ ਚੁੱਕ ਲਓਗੇ। ਪੁਲਿਸ ਵੀ ਉਹਦੇ ਘਰ ਜਾਂਦੀ ਹੈ, ਪੁਲਿਸ ਵੀ ਜਾ ਕੇ ਕਹਿੰਦੀ ਬਾਊ ਜੀ ਇਹਦੇ ਕੋਲ ਕੀ ਲਈਏ ਅਸੀਂ, ਇਹਦੇ ਖਾਲੀ ਹੱਥ ਹੈ। ਤੇ ਕੁੜੀ ਕਹਿੰਦੀ ਮੈਂ ਪੈਸੇ ਖਰਚ ਚੁੱਕੀ ਹਾਂ ਉੱਥੇ ਤੇ ਉਹ 35-40 ਲੱਖ ਰੁਪਏ ਮਰ ਗਿਆ, ਪਰ ਉਹਦੀ ਨੀਤ ਹੋ ਗਈ ਬੇਈਮਾਨ। ਕੈਨੇਡਾ ਦੀ ਜਾਂ ਨਿਊਜ਼ੀਲੈਂਡ ਦੀ ਜਾਂ ਕਿਸੇ ਵੀ ਧਰਤੀ 'ਤੇ ਪੈਰ ਰੱਖਦਿਆਂ ਉਹਦਾ ਰੰਗ ਬਦਲ ਜਾਂਦਾ, ਨਸ਼ੇ ਬਦਲ ਜਾਂਦੇ ਨੇ, ਔਰ ਕਈ ਕੁੜੀਆਂ ਤਾਂ ਉੱਥੇ ਜਾ ਕੇ ਵੀ ਹੋਰ ਗਲਤ ਹੋ ਜਾਂਦੀਆਂ ਨੇ, ਇੱਥੋਂ ਵਿਆਹ ਕਰਾ ਕੇ ਜਾਂਦੀਆਂ। ਮੇਰੇ ਕੋਲ ਇਹੋ ਜਿਹੇ ਕੇਸ ਹੈ ਵੀ ਇੰਡੀਆ 'ਚ ਪਹਿਲਾਂ 2 ਵਿਆਹ ਕਰਾਏ, ਉਸ ਤੋਂ ਬਾਅਦ ਬਾਹਰਲੇ ਮੁਲਕ ਜਾ ਕੇ ਨਿਊਜ਼ੀਲੈਂਡ ਜਾ ਕੇ ਕੈਨੇਡਾ ਜਾ ਕੇ ਉੱਥੇ 3ਜਾ ਵਿਆਹ ਕਰਾ ਲਿਆ ਕਿਸੇ ਹੋਰ ਨਾਲ। 3ਜਾ ਵਿਆਹ ਕਰਵਾ? ਹਾਂਜੀ। ਅਤੇ ਫਿਰ ਉਹ ਕੀ ਕਰੋਗੇ? ਮੇਰੇ ਕੋਲ ਇੱਕ ਐਸਾ ਕੇਸ ਆਇਆ ਜੇ ਇੱਕ ਲੜਕੀ ਨੇ ਆਪਣੇ ਸਕੇ ਜੀਜੇ ਨਾਲ ਵਿਆਹ ਕਰਾਇਆ ਜੇ, ਉਹਦੇ ਬੱਚਿਆਂ ਦਾ, ਆਪਣੇ ਭੈਣ ਦੇ ਜੀਜੇ ਦੇ ਬੱਚਿਆਂ ਦੇ ਮਾਂ ਦਾ ਨਾਂ ਆਪਣਾ ਲਿਖਾਇਆ ਜੋ ਕੁੜੀ ਨੇ। ਹੁਣ ਵਿਆਹ ਤਾਂ ਹੁੰਦਾ 2013 'ਚ, ਅਤੇ ਉਸ ਦਿਨ 5 ਸਾਲ ਦਾ ਬੱਚਾ ਕਿਵੇਂ ਪੈਦਾ ਹੋ ਗਿਆ, ਮੈਨੂੰ ਸਾਲੀ ਸਾਇੰਸ ਪੜ੍ਹਾ ਦਿਓ ਕਿੱਥੇ ਗਈ ਹੈ। ਕਿੰਨੀ ਵਧੀਆ ਟੈਕਨੋਲੋਜੀ ਹੈ, ਮੈਂ ਤਾਂ ਉਹ ਬੀਬੀ 'ਤੇ ਜਾ ਕੇ ਪੈਰੀ ਹੱਥ ਲਾਉਣਾ ਕਿ ਬੀਬੀ 2013 'ਚ 5 ਸਾਲ ਦਾ ਬੱਚਾ ਕਿਵੇਂ ਜੰਮਿਆ ਤੂੰ ਇਕੱਠਾ ਹੀ। ਮਤਲਬ ਸੀ ਸੈਂਸ ਹੀ ਹੈ ਨਹੀਂ, ਸ਼ਰਮ ਹੀ ਹੈ ਨਹੀਂ। ਔਰ ਉਸ ਲੜਕੀ ਦਾ ਜਦੋਂ ਰਿਕਾਰਡ ਵੇਖਿਆ, ਪਹਿਲਾਂ 3 ਵਿਆਹ ਕਰਾ ਚੁੱਕੀ ਇੰਡੀਆ 'ਚ, ਇੱਥੋਂ 3 ਬੰਦੇ ਲਿਜਾ ਚੁੱਕੀ ਹੈ, ਮੁੜ ਕੇ ਉੱਥੇ ਤਲਾਕ ਦੇਤਾ, ਫਿਰ ਜੀਜੇ ਨੂੰ ਲੈ ਗਈ ਹੈ, ਅਤੇ 3ਾਂ 'ਚੋਂ 1 ਨਾਲ ਤਲਾਕ ਕਰਾਇਆ, ਬਾਕੀ 4ਾਂ ਨਾਲ ਤਲਾਕ ਹੀ ਨਹੀਂ ਕਰਾਇਆ। 3 ਤੇ 4 ਵਿਆਹ ਹੋਏ, 4ਾਂ 'ਚੋਂ 1 ਨਾਲ ਤਲਾਕ ਕਰਾਇਆ, ਬਾਕੀ ਨਾਲ ਵਿਆਹ ਨਹੀਂ ਕਰਾਇਆ, ਅਤੇ 5ਵਾਂ ਮੇਰੇ ਕਲਾਇੰਟ ਨਾਲ ਵਿਆਹ ਕਰਾਇਆ। 5ਵਾਂ? ਅੱਛਾ, ਤੁਹਾਡੇ ਕਲਾਇੰਟ ਨਾਲ ਵੀ ਵਿਆਹ ਕਰਵਾਇਆ? ਹਾਂਜੀ, ਉਹਦੇ ਕੋਲ ਵੀ 35 ਲੱਖ ਰੁਪਏ ਲੈ ਲਿਆ, ਪਲੱਸ ਸੋਨਾ ਲੈ ਗਈ ਹੈ, ਪਲੱਸ ਸਭ ਕੁਝ ਲੈ ਗਈ ਹੈ, ਅਤੇ ਮੁੜ ਕੇ ਜਦੋਂ ਗੱਲ ਆਉਂਦੀ ਹੈ ਬੁਲਾਉਣ ਦੀ, ਕਹਿੰਦੀ ਮੇਰੇ ਸਹੁਰੇ ਨੇ ਮੇਰੇ ਪ੍ਰਾਈਵੇਟ ਪਾਰਟ 'ਤੇ ਹੱਥ ਲਾ ਦਿੱਤਾ ਸੀ। ਫਿਰ ਇਸ ਨੀਚਤਾ 'ਤੇ ਉਤਰਦੇ ਨੇ ਇਹੋ ਜਿਹੇ ਗੰਦੇ ਲੋਕ। ਸੋ ਮਲਰ ਸਾਹਿਬ, ਮੈਂ ਤੁਹਾਡੀ ਗੱਲ ਪਿੱਛੇ ਰੋਕਦਾ, ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਪ੍ਰੋਗਰਾਮ ਤੁਸੀਂ ਲਾਈਵ ਦੇਖ ਰਹੇ ਹੋ, ਭਾਰਤ ਦੇ ਸਮੇਂ ਮੁਤਾਬਕ ਸ਼ਾਮ 6:30 ਸਾਡਾ ਇਹ ਪ੍ਰੋਗਰਾਮ ਸ਼ੁਰੂ ਹੁੰਦਾ, ਅਤੇ ਆਪਣੇ ਤੁਸੀਂ ਵਿਚਾਰ ਜ਼ਰੂਰ ਰੱਖਿਓ ਵਿਦੇਸ਼ਾਂ ਦੇ ਵਿੱਚ ਵੀ ਜਿਹੜੇ ਲੋਕ ਇੱਥੇ ਬੈਠੇ ਨੇ, ਕਿਉਂਕਿ ਠੱਗੀਆਂ ਜਿਹੜੀਆਂ ਹੋ ਰਹੀਆਂ ਨੇ, ਠੱਗੀਆਂ ਨਹੀਂ ਹੋਣੀਆਂ ਚਾਹੀਦੀਆਂ ਵਿਆਹਾਂ ਦੇ ਨਾਮ ਦੇ ਉੱਤੇ, ਉਹ ਭਾਵੇਂ ਕੁੜੀਆਂ ਠੱਗੀਆਂ ਜਾ ਰਹੀਆਂ ਨੇ, ਭਾਵੇਂ ਮੁੰਡੇ ਠੱਗੇ ਜਾ ਰਹੇ ਨੇ, ਵੱਡੇ ਪੱਧਰ ਦੇ ਉੱਤੇ ਜਿਹੜਾ ਬਲੰਡਰ ਚੱਲ ਰਿਹਾ, ਇਸ ਨੂੰ ਅਸੀਂ ਕਿਵੇਂ ਠੱਲ ਪਾ ਸਕਦੇ ਹਾਂ, ਇਸ ਉੱਤੇ ਵੀ ਅਸੀਂ ਚਰਚਾ ਕਰਾਂਗੇ। ਆਪਣੇ ਵਿਚਾਰ ਤੁਸੀਂ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ, ਸਕਰੀਨ ਦੇ ਉੱਤੇ ਜਿਹੜੇ ਨੰਬਰ ਦਿੱਤੇ ਹੋਏ ਨੇ ਉਸ ਉੱਤੇ ਕਾਲ ਕਰਕੇ। ਪ੍ਰੋਗਰਾਮ ਤੁਸੀਂ ਸੋਸ਼ਲ ਮੀਡੀਆ ਉੱਤੇ ਵੀ ਦੇਖ ਰਹੇ ਹੋ, ਹਮਦਰਦ ਮੀਡੀਆ ਗਰੁੱਪ ਯੂਟਿਊਬ 'ਤੇ ਤੁਸੀਂ ਜਾਓਗੇ ਤਾਂ ਸਰਚ ਮਾਰੋਗੇ, ਅਤੇ ਉੱਥੇ ਵੀ ਤੁਸੀਂ ਦੇਖ ਸਕਦੇ ਹੋ, ਅਤੇ ਫੇਸਬੁੱਕ ਦੇ ਉੱਤੇ ਜਾਓਗੇ ਤਾਂ ਉੱਥੇ ਵੀ ਹਮਦਰਦ ਮੀਡੀਆ ਗਰੁੱਪ ਦੀ ਸਰਚ ਮਾਰੋਗੇ ਤਾਂ ਤੁਸੀਂ ਪ੍ਰੋਗਰਾਮ ਉੱਥੇ ਵੀ ਲਾਈਵ ਦੇਖ ਰਹੇ ਹੋ। ਸੋਸ਼ਲ ਮੀਡੀਆ ਉੱਤੇ ਵੀ ਆਪਣੇ ਕਮੈਂਟਸ ਤੁਸੀਂ ਛੱਡ ਸਕਦੇ ਹੋ। ਮਤਲਬ ਸਾਹਿਬ ਜੀ, ਜਿੱਦਾਂ ਤੁਸੀਂ ਗੱਲ ਕੀਤੀ ਹੈਗੀ ਕਿ ਇੱਕ ਕੁੜੀ ਨੇ 4-4 ਵਿਆਹ ਕਰਵਾ ਲਏ ਜੀ, ਅਤੇ ਉਸ ਤੋਂ ਬਾਅਦ ਵੀ ਹਾਲੇ ਵੀ ਜਦੋਂ ਉਸ ਤੋਂ ਬਾਅਦ ਇਲਜ਼ਾਮ ਗੰਭੀਰ ਲਾ ਦਿੱਤੇ ਜਾਂਦੇ ਨੇ, ਕਦੇ ਆਪਣੇ ਸਹੁਰੇ ਪਰਿਵਾਰ ਦੇ ਉੱਤੇ ਲਾ ਦਿੰਦੇ ਜੀ, ਖੈਰ ਇੱਦਾਂ ਦੇ ਇਲਜ਼ਾਮ ਤਾਂ ਲੱਗ ਰਹੇ ਨੇ, ਪਰ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਕਿ ਪੰਜਾਬ ਇਸ ਦਿਸ਼ਾ ਵੱਲ ਕਿੱਧਰ ਨੂੰ ਤੁਰ ਪਿਆ, ਜਿਹੜਾ ਸਾਡਾ ਸੱਭਿਆਚਾਰ, ਸਾਡੀਆਂ ਕਦਰਾਂ ਕੀਮਤਾਂ ਨੇ ਸਾਨੂੰ ਕਦੇ ਨਹੀਂ ਸਿਖਾਇਆ। ਸਾਨੂੰ ਤਾਂ ਇਹ ਸਿਖਾਇਆ ਜਦੋਂ ਆਪਣਾ ਪਿਤਾ ਧੀ ਨੂੰ ਤੋਰਦਾ, ਉਹ ਇੱਕ ਇੱਕ ਤੋਰਦਾ ਕਿ ਧੀਏ ਹੁਣ ਤੇਰਾ ਘਰ ਉਹ ਹੈਗਾ, ਅਤੇ ਉਸ ਘਰ ਦੇ ਤਰੱਕੀ ਵਾਸਤੇ ਤੂੰ ਸੋਚਣਾ ਹੈਗਾ, ਉਸ ਨੂੰ ਤੂੰ ਸੰਭਾਲਣਾ ਹੈਗਾ ਘਰ ਨੂੰ, ਹੈ ਨਾ? ਬਿਲਕੁਲ ਠੀਕ ਹੈ। ਅਤੇ ਜੇ ਤੂੰ ਵਾਪਸ ਆਈ ਤਾਂ ਤੂੰ ਮੇਰਾ ਮਰਿਆ ਮੂੰਹ ਦੇਖੇਂਗੇ, ਇੱਥੋਂ ਤੱਕ ਵੀ ਕਈ ਬਾਪ ਕਹਿੰਦੇ ਨੇ। ਪਰ ਅੱਜ ਕੀ ਹੋ ਚੁੱਕਿਆ ਕਿ ਅੱਜ ਮਾਂ ਬਾਪ ਨੂੰ ਵੀ ਪਤਾ ਹੁੰਦਾ ਕਿ ਜਿਹੜਾ ਉਹ ਵਿਆਹ ਕਰਨ ਜਾ ਰਹੇ ਨੇ ਉਹ ਇੱਕ ਝੂਠ ਦਾ ਪੁਲੰਦਾ ਹੈਗਾ, ਝੂਠ ਦੇ ਉੱਤੇ ਹੀ ਇੱਕ ਰਿਸ਼ਤੇ ਦੀ ਜਿਹੜੀ ਬੁਨਿਆਦ ਹੈਗੀ ਉਹ ਰੱਖੀ ਜਾਂਦੀ ਹੈ, ਅਤੇ ਜਿਹੜੇ ਝੂਠ ਦੇ ਝੂਠਾਂ ਦੇ ਉੱਤੇ ਰਿਸ਼ਤੇ ਦੀ ਬੁਨਿਆਦ ਰੱਖੀ ਜਾ ਰਹੀ ਹੈ, ਕੀ ਲੱਗਦਾ ਕਿ ਸਕਸੈਸ ਹੋ ਸਕਦੀ ਹੈ ਜਾਂ ਨਹੀਂ ਹੋਊਗੀ? ਕਿੰਨੇ ਕੁ ਕੇਸ ਸਾਹਮਣੇ ਆ ਰਹੇ ਨੇ ਤੁਹਾਡੇ? ਸਰ ਜਿਹੜੇ ਆਂਕੜੇ ਬੋਲਦੇ ਨੇ ਮਿਨਿਸਟਰੀ ਦੇ ਪਲੱਸ ਪੰਜਾਬ ਪੁਲਿਸ ਦੇ, ਟੋਟਲ 3600 ਤੋਂ 4000 ਆਂਕੜੇ ਸਾਡੀਆਂ ਅਖਬਾਰਾਂ ਵੀ ਦੱਸ ਰਹੀਆਂ ਵੀ ਇੰਨੇ ਆਂਕੜੇ ਪਿਛਲੇ ਕੁਛ ਸਾਲਾਂ ਦੇ ਨੇ, ਜਿਹਦੇ ਵਿੱਚੋਂ 3000+ ਆਂਕੜੇ ਇਕੱਲੇ ਪੰਜਾਬ ਦੇ, ਪੰਜਾਬ ਦੇ। ਪੂਰੇ ਇੰਡੀਆ ਦਾ ਆਂਕੜਾ ਜੇ 4000 ਹੈ ਤੇ ਉਹਦੇ ਚੋਂ 3000 ਇਕੱਲੇ ਪੰਜਾਬ ਦੇ ਨੇ। ਅਸਲ 'ਚ ਪੰਜਾਬ 'ਚ ਵਿਆਹ ਹੋ ਗਿਆ ਮਜ਼ਾਕ,
पूरा मजाक हो गया। मतलब मैं तुहानू अपनी रिश्तेदारी च गल दसदा, मेरा ब्रदर है मामा जी का बेटा, उन्हों का साला है, उसकी वाइफ की डैथ हो गई, उसकी उम्र 45 साल, उसके बच्चे भी आलमोस्ट कह सकते 15 तो 18 साल की उम्र के बच्चे, और उन्होंने रिश्ता आंदा 21 साल की कुड़ी का। जी जी, फिर सुनो ध्यान नाल, भी 21 साल की कुड़ी का रिश्ता आंदा 45 साल के बंदे नूं, जबकि उसके बच्चे 18-19 साल के है। उसके बेटे लिए कुड़ी सही है, जो 3 साल का फर्क वेखा तो क्यों मुंडे लिए है। माँ प्यो कहते भाजी सानू इतराज ही कोई नहीं, 45 साल दे फिर क्यों हो, साड़ी कुड़ी तुहाडे नाल विआह कराउण नूं तैयार है, असीं वी तुहाडे नाल विआह कराउण नूं तैयार हाँ। मतलब मर्यादा, मतलब आस्ट्रेलिया या कनेडा या अमरीका या न्यूजीलैंड जानू इन्ने ही पागल हो तुसीं कि तुहाडा करैक्टर ही खत्म हो गया। प्रॉब्लम तो इत्थे आउंदी पई है, जदों मेरा करैक्टर ही खत्म हो गया, मैं चाहना पिया कि सिर्फ मेरा बच्चा या मैं बाहर चल जावां, तो मैनू कोई चंगा या कोई गंदा जो कदम उठाना पैंदा मैं उठा लां। मर्यादा खत्म, लोक लज्जा खत्म, सब कुछ खत्म, सिर्फ एक कनेडा अमरीका और फॉरन कंट्री रह गए भी असं उत्थे जाके बस चले जाइए, जाजे चढ़ जाइए, एक बार उत्थों की सिटीजनशिप ले लीए। मेरे को एक और केस आया है, लड़की नाल शादी की है, पहला कहते सानू कुछ नहीं चाहिए, कुछ नहीं चाहिए, कुछ नहीं चाहिए। कॉलर जी जी, हैलो, हैलो, सत श्री अकाल जी, स्वागत है तुहाडा लाइव चो, कित्थों बोल रहे जी? हाँ जी, अमन मोहन जी, सत श्री अकाल। सत श्री अकाल जी। हाँ जी, मैं कनेडा तो बोल रहा जी, मैं प्रोग्राम तुहाडा बहुत वधिया। जी जी जी। हाँ जी हाँ जी, मैं सुन रहा सीगा। ठीक है जी, ठगी वाला प्रोग्राम जिहड़े कुड़ी मुंडे करदे आ, मैं पुछना चाहता सीगा भी जे हुण बंदे ने जाके उत्थे इंडिया दे विच कोई रिश्ता लभना होवे, जिद्दां न्यूज़ पेपर च कढ़ा दिंदे आ, की पता लगूगा भी ये लाड़ी ठगी वाली आ? ठगी वाला है कि कबूतरबाज लाड़ा लाड़ी है कि नॉर्मल लाड़ा लाड़ी है, राइट? सब तो पहला तो देखो भाजी, तुहानू साडे परिवार जदों मतलब रिश्ता लभन जांदे सी, तो उत्थों के लागे प्रेस वाले करियाने वाले जुत्तियां वाला मोची होएगा, राशन वाली दुकान होंदी है, उत्थों सुभा, उत्थों नॉलेज, उत्थों उन्हां दा रुतबा जानते सी। फिर उस तो बाद फैमिली बैकग्राउंड पुछते सी, तुहाडे दादा जी कित्थों दे, तुहाडे फलाना कित्थों दा, खानदान देखते सी वी ये बैकग्राउंड कित्थों चली ते कित्थे आई। ठीक है जी, अजकल खानदान वाला रिवाज मुक गया, घट गया, क्योंकि असं आइसोलेशन बिलीव करते हैं, कुड़ी विआह तो पहला कहिंदी वी आपां वक्खरे रहांगे, साड़ी वक्री जिंदगी है, तो उन्होंने वक्री जिंदगी है, कोई भी नवी लड़की जिस भी घर आती है वह परिवार से रह के खुश नहीं है। हुण ओहो जी आइसोलेटेड फैमिली नू की लभोगे? और पंजाबी जी कहां, पहला टप्परवासी बेचारे होंदे सी भी जिहड़े गडरीए सी, अपना तांगा घोड़ा तो पशु लैके किसी खेत च जाके बह जाते, तो अजकल दे साडे जिहड़े इंग्लिश टप्परवासी हो गए ने, वो एक थां तो फ्लैट वेचदे दूजी थां ते जाके ले लैंदे ने, 2-4 लाख महंगा या सस्ता, तो उत्थे जिथे जाके रहिंदे ने ਉੱਥੇ ਆਪਣਾ ਕੋਸਮੈਟਿਕ ਚਿਹਰਾ ਵਿਖਾਉਂਦੇ ਨੇ। ਉਹ ਆਪਣਾ ਕੋਸਮੈਟਿਕ ਚਿਹਰਾ ਵਿਖਾਉਂਦੇ ਨੇ, ਉਹ ਜਦੋਂ ਕੋਸਮੈਟਿਕ ਚਿਹਰਾ ਵਿਖਾਉਂਦੇ ਨੇ ਆਪਣਾ, ਉਸ ਕੋਸਮੈਟਿਕ ਚਿਹਰੇ ਕਰਕੇ ਉਹਨਾਂ ਦੀ ਟਰੇਸੇਬਿਲਟੀ ਕੋਈ ਨਹੀਂ ਗੀ ਉੱਥੇ। ਟਰੇਸੇਬਿਲਟੀ ਇਨ ਦਾ ਸੈਂਸ ਕਿ ਮੰਨ ਲਓ ਮੈਂ ਅੱਜ ਚੰਡੀਗੜ੍ਹ ਆ ਕੇ ਰਹਿਣ ਲੱਗ ਪਿਆ, ਮੈਂ ਕਿਸੇ ਨੂੰ ਦੱਸਾਂ ਹੀ ਨਾ ਮੈਂ ਕਿੱਥੋਂ ਕਿਹੜੇ ਸ਼ਹਿਰ 'ਚੋਂ ਆਇਆ, ਕਿੱਥੋਂ ਬਿਲੋਂਗ ਕਰਦਾ, ਜਾਂ ਮੈਂ ਕਿਤੇ ਨਵੀਂ ਕੋਠੀ ਪਾ ਕੇ ਬਹਿ ਜਾਵਾਂ, ਮੈਂ ਆਪਣਾ ਬੈਕਗਰਾਉਂਡ ਨਹੀਂ ਦੱਸ ਰਿਹਾ, ਅਤੇ ਨਾ ਹੀ ਇਹੋ ਜਿਹੇ ਕੱਚੇ ਜਾਂ ਨਾਜ਼ੁਕ ਰਿਸ਼ਤਿਆਂ 'ਚ ਪੁੱਛਿਆ ਜਾਂਦਾ। ਪਰ ਜਦੋਂ ਤੁਹਾਡਾ ਪਿਛੋਕੜ ਪਤਾ ਹੋਏਗਾ, ਅਤੇ ਭਾਜੀ ਦੇ ਗੱਲ ਦਾ ਜਵਾਬ ਇਹੋ ਹੀ ਹੈ ਕਿ ਉਹਨਾਂ ਪਰਿਵਾਰਾਂ ਦਾ ਪਿਛੋਕੜ ਪਤਾ ਕਰੋ, ਉੱਥੇ ਜਾ ਕੇ ਜਾਣੋ, ਆਲਾ ਦੁਆਲਾ ਪੁੱਛੋ ਵੀ ਇਹਦਾ ਵਿਵਹਾਰ ਕਿੱਦਾਂ ਦਾ ਇਸ ਬੰਦੇ ਦਾ, ਅਤੇ ਤਾਂ ਜਾ ਕੇ ਗੱਲ ਹੋਵੇ। ਮੈਂ ਤੁਹਾਨੂੰ ਇੱਕ ਹੋਰ ਭਾਜੀ ਬੜੀ ਵਧੀਆ ਐਗਜ਼ਾਮਪਲ ਦਿੰਦਾ, USA ਦਾ ਮੁੰਡਾ ਹੈ, ਮੇਰਾ ਕਲਾਇੰਟ ਹੈ, ਇੰਡੀਆ ਦੀ ਲੜਕੀ ਨਾਲ ਸ਼ਾਦੀ ਹੁੰਦੀ ਹੈ, ਮੁੰਡਾ ਕਲੀਅਰ ਕਹਿੰਦਾ ਕਿ ਮੈਂ USA ਵਿੱਚ ਵਰਕ ਵੀਜ਼ਾ 'ਤੇ ਹਾਂ, ਪਰਮਾਨੈਂਟ 'ਤੇ ਨਹੀਂ ਹਾਂ, ਬਟ ਲੇਟਰ ਔਨ ਮੈਂ ਪਰਮਾਨੈਂਟ 'ਤੇ ਹੋ ਜਾਵਾਂਗਾ, ਔਰ ਬੜੀ ਚੰਗੀ ਕੰਪਨੀ 'ਚ ਬੜੀ ਵਧੀਆ ਸ ਲੈਵਲ 'ਤੇ ਸੈਲਰੀ ਲੈ ਰਿਹਾ। ਲੜਕੀ USA ਦਾ ਵੀਜ਼ਾ ਲਾ ਕੇ USA ਜਾਂਦੀ ਹੈ, ਮੁੰਡਾ ਉਹਦੇ ਪੇਪਰ ਬਣਾਉਂਦਾ ਕਿ ਤੂੰ ਵਰਕ ਪਰਮਿਟ ਲੈ ਸਕੇ, ਔਰ ਉਹ ਕੰਪਨੀ ਦੇ ਥਰੂ ਪੇਪਰ ਵੀ ਬਣਦੇ ਨੇ, ਓਪਨ ਵਰਕ ਪਰਮਿਟ ਲੈ ਕੇ ਦਿੰਦਾ ਉਹਨੂੰ, ਲੜਕੀ ਉੱਥੇ ਰੱਜ ਕੇ ਖਰਚੇ ਕਰਦੀ ਹੈ, ਕਰਨ ਤੋਂ ਬਾਅਦ ਉਹ ਇੰਡੀਆ, ਲੜਕੀ ਭੱਜ ਕੇ ਉਹਦਾ ਸਮਾਨ ਚੋਰੀ ਕਰਕੇ ਇੰਡੀਆ ਵਾਪਸ ਆ ਜਾਂਦੀ ਹੈ, ਇੰਡੀਆ ਵਾਪਸ ਆਉਣ ਤੋਂ ਬਾਅਦ ਉਹ ਕੈਨੇਡਾ ਭੱਜ ਜਾਂਦੀ ਹੈ, ਔਰ ਉਹ ਲੜਕੀ ਆਪਣਾ ਕੰਟੈਕਟ ਬੰਦ ਕਰ ਲੈਂਦੀ ਹੈ ਆਪਣੇ ਉਸ ਪਤੀ ਨਾਲ। ਮੈਨੂੰ ਇੱਕ ਗੱਲ ਦਾ ਦੱਸੋ ਭਾਜੀ, ਘਰ 'ਚ ਜਾਂ ਗਲੀ 'ਚ ਵੀ ਕੁੱਤਾ ਹੋਵੇ ਨਾ, ਉਹਨੂੰ ਇੱਕ ਵਾਰੀ ਤੁਹਾਡੇ ਨਾਲ ਕੁੱਤੇ ਨੇ ਆ ਕੇ ਪਿਆਰ ਕੀਤਾ ਹੋਵੇ, ਤਾਂ ਤੁਸੀਂ ਉਹਨੂੰ ਬਿਸਕੁਟ ਖਵਾਏ ਹੋਣ, ਅਤੇ ਤੁਹਾਡਾ ਉਹ ਕੁੱਤਾ ਨਾ ਆਵੇ ਨਾ ਅਗਲੇ ਦਿਨ, ਤਾਂ ਤੁਸੀਂ ਉਹਨੂੰ ਲੱਭਣ ਜਾਂਦੇ ਹੋ ਵੀ ਯਾਰ ਕਿੱਥੇ ਗਿਆ, ਗਲੀ ਦਾ ਕੁੱਤਾ ਸੀ, ਕਿੱਥੇ ਘੁੰਮਦੇ ਪਏ ਨੇ, ਉਹ ਤੁਹਾਡਾ ਉਹਦੇ ਨਾਲ ਅਟੈਚਮੈਂਟ ਹੋ ਜਾਂਦੀ ਹੈ। ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਦੀ ਅਟੈਚਮੈਂਟ ਹੀ ਖਤਮ ਹੋ ਗਈ ਹੈ,
ਲੜਕੀ ਉੱਥੋਂ ਹਸਬੈਂਡ ਦੇ ਕ੍ਰੈਡਿਟ ਕਾਰਡ ਤੋਂ ਟਿਕਟਾਂ ਬੁੱਕ ਕਰਾਉਂਦੀ ਹੈ, ਇੰਡੀਆ ਆ ਕੇ ਹਸਬੈਂਡ ਦੇ ਕ੍ਰੈਡਿਟ ਕਾਰਡ ਤੋਂ ਕੈਨੇਡਾ ਦੀਆਂ ਅਪਾਰਟਮੈਂਟ ਦੇ ਪੈਸੇ ਦਿੰਦੀ ਹੈ, ਫਿਰ ਉਸ ਤੋਂ ਬਾਅਦ ਹਸਬੈਂਡ ਨੂੰ ਦੱਸਦੀ ਨਹੀਂ ਮੈਂ ਕਿੱਥੇ ਗਈ ਹਾਂ, ਸੋਨਾ ਲੈ ਆਈ ਹੈ। ਮੇਰੀ ਗੱਲ ਸੁਣੋ ਕਿ ਟੇਬਲ ਦੇ ਉੱਤੇ ਭਾਅ ਜੀ ਚਾਰ ਚੀਜ਼ਾਂ ਲੱਗੀਆਂ, ਇੱਕ ਕਾਜੂ ਲੱਗਾ, ਬਦਾਮ ਲੱਗਾ, ਮੂੰਗਫਲੀ ਲੱਗੀ ਹੈ ਅਤੇ ਛੋਲੇ ਲੱਗੇ ਆ, ਤੁਸੀਂ ਕਿੱਥੇ ਹੱਥ ਪਾਰੋਗੇ? ਹਰ ਆਦਮੀ ਡੈਫੀਨੇਟਲੀ ਕਾਜੂਆਂ ਨੂੰ ਹੱਥ ਪਾਏਗਾ ਜਾਂ ਬਦਾਮਾਂ ਨੂੰ ਹੱਥ ਪਾਏਗਾ। ਭੁੱਜੇ ਛੋਲੇ ਜਾਂ ਦਾਲ ਕੋਈ ਨਹੀਂ ਹੱਥ ਪਾਉਂਦਾ, ਪਹਿਲਾਂ ਕਹਿੰਦਾ ਪਹਿਲਾਂ ਉਹ ਦੋਗਰੀਆਂ ਖਾਣਾ ਫਿਰ ਮੈਂ ਦੂਜੀ ਗੱਲ ਖਾਵਾਂਗਾ। ਜਦੋਂ ਲੜਕੀ ਜਾਂ ਲੜਕਾ ਉੱਥੋਂ ਭੱਜਦਾ ਵਿਆਹ ਵਾਲੇ ਘਰ 'ਚੋਂ ਤਾਂ ਡੈਫੀਨੇਟਲੀ ਆਪਣਾ ਕੀਮਤੀ ਸਮਾਨ ਲੈ ਕੇ ਭੱਜਦਾ, ਫਿਰ ਉਹ ਚੀਜ਼ਾਂ ਅੱਗੇ ਅੱਗੇ ਵੱਧਦੀਆਂ ਰਹਿੰਦੀਆਂ। ਸੋ ਇੰਨਾ ਮਾੜਾ ਹਾਲ ਹੋ ਚੁੱਕਿਆ ਅੱਜ ਦੇ ਕਰੈਕਟਰ 'ਚ, ਅੱਜ ਇੰਨਾ ਕੁ ਮਾੜਾ ਹਾਲ ਹੋ ਚੁੱਕਿਆ ਮੈਂ ਦੱਸ ਨਹੀਂ ਸਕਦੇ ਅਸੀਂ ਤੁਹਾਨੂੰ, ਔਰ ਜ਼ਮੀਰ ਵਿੱਚ ਚੁੱਕੇ ਨੇ ਔਰ ਸਰੀਰਾਂ ਦੇ ਸੌਦੇ ਹੋ ਰਹੇ ਨੇ। ਮੈਂ ਤਾਂ ਸਰੀਰਾਂ ਦੇ ਸੌਦੇ ਕਹੂੰਗਾ ਭਾਅ ਜੀ, ਰਿਸ਼ਤਿਆਂ ਦੇ ਵੀ ਸੌਦੇ ਹੋ ਰਹੇ ਨੇ ਵੀ ਕਿੰਨੇ ਪੈਸੇ ਲਾਓਗੇ ਅਤੇ ਕੀ ਕਰੋਗੇ ਅਤੇ ਤੁਸੀਂ ਕੈਨੇਡਾ ਜਾਓਗੇ ਕਿ ਨਹੀਂ ਜਾਓਗੇ। ਆਪਣੇ ਕੋਲ ਚਾਰ ਮਤਲਬ 25-30 ਕੇਸ ਤਾਂ ਮੇਰੇ ਕੋਲ ਹੀ ਨਹੀਂ ਇਹੋ ਜਿਹੇ ਕਬੂਤਰਬਾਜ਼ ਲਾੜੇ ਲਾੜੀਆਂ ਦੇ। ਔਰ ਮਤਲਬ ਸਾਹਿਬ ਇਹਦੇ ਵਿੱਚ ਜਿੱਦਾਂ ਉਹਨਾਂ ਨੇ ਪੁੱਛਿਆ ਗਿਆ ਕਿ ਜਿਹੜੇ ਵਿਦੇਸ਼ਾਂ ਵਿੱਚ ਐਨਆਰਆਈ ਬੈਠੇ ਨੇ ਨਾ, ਉਹ ਸੋਚਦੇ ਨੇ ਕਿ ਅਸੀਂ ਆਪਣਾ ਮੁੰਡਾ ਕੁੜੀਆਂ ਨੂੰ ਵਿਆਹਣਾ ਹੈਗਾ ਜੀ, ਭਾਰਤ ਵਿੱਚ ਜਾ ਕੇ ਪੰਜਾਬ ਵਿੱਚੋਂ ਲੱਭਦੇ ਹਾਂ ਕੋਈ ਚੰਗਾ ਵਾਰ ਲੱਭੀ ਹੈ ਨਾ ਜੀ, ਅਤੇ ਪੰਜਾਬ ਦੇ ਵਿੱਚ ਤਾਂ ਇਸ ਵੇਲੇ ਜਿਹੜੇ ਕੇਸ ਆ ਰਹੇ ਨੇ ਸਭ ਤੋਂ ਜ਼ਿਆਦਾ ਕਬੂਤਰਬਾਜ਼ੀ ਦੇ ਕੇਸ ਆ ਰਹੇ ਨੇ। ਪਹਿਲਾਂ ਤਾਂ ਜ਼ਿਆਦਾਤਰ ਮੀਆਂ ਬੀਬੀ ਦੇ ਲੜਾਈ ਝਗੜੇ ਹੁੰਦੇ ਸੀ, ਵਿੱਚੋਂ ਡਿਵੋਰਸ ਦਾ ਕੇਸ ਚੱਲ ਪੈਂਦਾ ਸੀਗਾ, ਉਹ ਮਸਲੇ ਹੱਲ ਹੋ ਜਾਂਦੇ ਸੀ। ਜਿਹੜੇ ਇਹ ਵੇਲੇ ਕੇਸ ਆ ਰਹੇ ਨੇ, ਪੁਲਿਸ ਨੂੰ ਵੀ ਹੱਥ ਖੜੇ ਕਰਤੇ, ਕਹਿੰਦੇ ਕਰੀਏ ਕੀ, ਜਿਹੜਾ ਮੁਲਜ਼ਮ ਹੈ ਉਹ ਵਿਦੇਸ਼ ਦੇ ਵਿੱਚ ਬੈਠਾ, ਭਾਵੇਂ ਕੁੜੀ ਹੈ ਭਾਵੇਂ ਮੁੰਡਾ ਹੈਗਾ ਨਾ, ਤੇ ਅਜੇ ਕੇਸਾਂ ਦੇ ਵਿੱਚ ਹੁਣ ਇੱਕ ਤਾਂ ਰਿਸ਼ਤਾ ਲੱਭਣਾ ਬੜਾ ਔਖਾ ਹੋਇਆ ਪਿਆ, ਬਿਲਕੁਲ ਐਨਆਰਆਈ ਤਾਂ ਬਾਹਰੋਂ ਸੋਚ ਰਹੇ ਨੇ ਕਿ ਰਿਸ਼ਤਾ ਲੱਭੀਏ, ਆਪਣੇ ਪੰਜਾਬ ਵਾਲਿਆਂ ਨੂੰ ਔਖਾ ਹੋਇਆ ਪਿਆ, ਇੱਥੇ ਜਿਹੜੇ ਅਸੀਂ ਲੋਕਲ ਬੈਠੇ ਹੈਗੇ ਆ, ਕੋਈ ਕੁੜੀ ਮੁੰਡਾ ਲੱਭਣਾ ਹੋਵੇ ਤਾਂ ਹਜ਼ਾਰਾਂ ਵਾਰੀ ਸੋਚਣਾ ਪੈਂਦਾ। ਦੇਖੋ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਤੁਸੀਂ ਗੱਲ ਕੀਤੀ ਕਿ ਫਲੈਟ ਵਿੱਚ ਜਾ ਕੇ ਰਹਿਣ ਲੱਗ ਗਏ ਨਾ, ਅਤੇ ਕਈ ਪਰਿਵਾਰਾਂ ਦਾ ਤਾਂ ਪਤਾ ਹੀ ਨਹੀਂ ਹੁੰਦਾ ਆਏ ਕਿੱਥੋਂ ਨੇ ਅਤੇ ਕਿੱਥੇ ਜਾਣਾ, ਕਿੱਥੇ ਅਤੇ ਕੀ ਪ੍ਰੋਗਰਾਮ ਹੈ। ਕੀ ਮੰਨਦੇ ਹੋ ਤੁਸੀਂ ਕਿ ਆਹ ਜਿਹੜਾ ਠੱਗੀਆਂ ਵਾਲਾ ਦੌਰ ਹੈਗਾ, ਕੁੜੀਆਂ ਨੂੰ ਇਸ ਚੀਜ਼ ਦਾ ਕਿਵੇਂ ਲਾਲਚ ਪੈ ਗਿਆ ਕਿ ਇੱਕ ਵਿਆਹ ਕਰਾ ਲਿਆ, ਦੂਜਾ ਵਿਆਹ ਕਰਾ ਲਿਆ, ਉਹਨਾਂ ਨੂੰ ਤਾਂ ਪਤਾ ਕਿ ਸਾਡੇ ਨਾਲ ਖਿਲਵਾੜ ਹੋ ਰਿਹਾ ਜ਼ਿੰਦਗੀ ਨਾਲ? ਨਹੀਂ ਨਹੀਂ, ਆਪ ਜਾਣ ਬੁੱਝ ਕੇ ਖਿਲਵਾੜ ਕਰਾ ਰਹੀਆਂ। ਮਜਬੂਰੀ ਕੀ ਇਸ ਪਿੱਛੇ? ਕੋਈ ਮਜਬੂਰੀ ਨਹੀਂ, ਸ਼ੌਂਕ, ਪੈਸਾ। ਦੇਖੋ ਇੱਕ ਮੁੰਡੇ ਨਾਲ ਵਿਆਹ ਕਰਾਇਆ, ਰਾਈਟ, ਉਹਦੇ ਨਾਲ 10-15 ਦਿਨ ਬਿਤਾਏ, ਉਹਦੇ ਨਾਲ ਸ਼ੋਪਿੰਗਾਂ ਕੀਤੀਆਂ, ਮਜ਼ੇ ਲਿੱਤੇ, ਲੈਣ ਤੋਂ ਬਾਅਦ ਉਹਦੇ ਨਾਲ ਤੰਗ ਪਰੇਸ਼ਾਨ ਸ਼ੁਰੂ ਕਰਤਾ, ਅਤੇ ਸਾਡਾ ਇੰਡੀਆ ਦਾ ਕਾਨੂੰਨ ਇੰਨਾ ਮਾੜਾ ਹੈ, ਮੁੜ ਕੇ ਕੁੜੀ ਦੀ ਸੁਣਵਾਈ ਹੁੰਦੀ ਹੈ, ਕੁੜੀ ਜਾ ਕੇ ਥਾਣੇ ਕਹਿੰਦੀ ਜੀ ਮੇਰੇ ਸਹੁਰੇ ਨੇ ਵੀ ਉਹਨੂੰ ਹੱਥ ਲਾਇਆ ਸੀ, ਮੇਰੀ ਸੱਸ ਨੇ ਕਿਹਾ ਸੀ ਕੋਈ ਗੱਲ ਨਹੀਂ ਕੰਪਰੋਮਾਈਜ਼ ਕਰ ਲੈ, ਅਤੇ ਘਰ ਵਾਲਾ ਮੇਰਾ ਇੰਝ ਕਹਿੰਦਾ ਸੀ, ਦਿਓਰ ਮੇਰਾ ਇੰਝ ਕਹਿੰਦਾ ਸੀ, ਉਹ ਪਹਿਲਾਂ ਅਡਲਟਰੀ ਦਾ ਜਾਂ ਸੈਕਸ਼ੁਅਲ ਹਰਾਸਮੈਂਟ ਦਾ ਕੇਸ ਪਾਉਂਦੀਆਂ ਨੇ, ਮੁੜ ਕੇ ਉਹਨਾਂ ਕੋਲ 30-35-40 ਲੱਖ ਰੁਪਇਆ ਹੋਰ ਠੱਗ ਲੈਂਦੀਆਂ ਨੇ। ਅਤੇ ਮੈਂ ਕਿਹਾ ਕਿੰਨਾ ਵਧੀਆ ਕੰਮ ਹੈ, ਇਹੋ ਜਿਹਾ ਧੰਦਾ ਹੀ ਸੋਚ ਲਈਏ, ਸਾਲ 'ਚ ਇੱਕ ਪਰਿਵਾਰ ਹੀ ਤੰਗ ਕਰਨਾ, 25-30 ਲੱਖ ਕਾਲੇ ਧੰਦੇ ਤੋਂ ਬਚਾਏ। ਮਤਲਬ ਸਾਹਿਬ ਆਪਾਂ ਤਾਂ ਲੋਕਾਂ ਨੂੰ ਕੱਢਣਾ ਹੈਗਾ। ਮੈਂ ਕਿਹਾ ਜਿੰਨੇ ਲੋਕਾਂ ਦੀ ਗੰਦੀ ਸੋਚ ਹੈ ਮੈਂ ਉਹਦੀ ਗੱਲ ਕਰ ਰਿਹਾ ਜੀ। ਜੀ, ਮੇਰੇ ਕੋਲ ਇੱਕ ਐਸਾ ਕੇਸ ਆਇਆ, ਲੜਕੀ ਦੇ 6 ਵਿਆਹ ਕਰਾਏ ਸੀ ਲੜਕੀ ਨੇ, ਲੜਕੀ ਦੀ ਮਾਂ ਵੀ ਵਿਆਹ ਕਰਾਉਂਦੀ ਸੀ, ਲੜਕੀ ਵੀ ਵਿਆਹ ਕਰਾਉਂਦੀ ਸੀ। ਹੁਣ ਦੱਸੋ, ਮੈਂ ਇਸ ਕੇਸ ਮੁੰਡੇ ਵਾਲਿਆਂ ਵੱਲੋਂ ਕੇਸ ਲੜਿਆ, ਕੁੜੀ ਵਾਲਿਆਂ ਨੇ 1 ਕਰੋੜ ਰੁਪਏ ਦੀ ਡਿਮਾਂਡ ਕੀਤੀ, ਮੈਂ ਮੁੰਡੇ ਵਾਲਿਆਂ ਵੱਲੋਂ ਕੇਸ ਲੜ ਕੇ ਅਸੀਂ ਡਿਟੈਕਟਿਵ ਏਜੰਸੀ ਨਾਲ ਅਪੁਆਇੰਟ ਕੀਤੀ, ਮੁੰਡੇ ਵਾਲੇ ਦਿੱਲੀ ਦੇ ਸੀ, ਕੁੜੀ ਵਾਲੇ ਇੱਥੋਂ ਦੇ ਸੀ, ਡਿਟੈਕਟਿਵ ਏਜੰਸੀ ਨਾਲ ਅਪੁਆਇੰਟ ਕੀਤੀ, ਅਸੀਂ ਘੋਖ ਕੱਢੀ, ਕੱਢਦੇ ਕੁੜੀ ਦੇ ਸਹੀ ਪਿਓ ਤੱਕ ਪਹੁੰਚ ਗਏ ਆਗਰੇ। ਕੁੜੀ ਸਹੀ ਪਿਓ ਦਾ ਮਤਲਬ ਕੀ ਮਤਲਬ? ਹਾਂ, ਦੇਖਿਆ ਕਿੱਡਾ ਵੱਡਾ ਤੁਸੀਂ, ਤੁਹਾਡੇ ਕਿੱਦਾਂ ਕੰਨ ਖੜੇ ਹੋਏ ਨੇ। ਸਹੀ ਪਿਓ ਦਾ ਮਤਲਬ ਜਿਹੜਾ ਸਾਡੇ ਮੇਰੇ ਕਲਾਇੰਟ ਨੂੰ ਜਿਹੜਾ ਪਿਓ ਵਿਖਾਇਆ ਸੀ ਉਹ ਅਸਲੀ ਪਿਓ ਹੈ ਨਹੀਂ ਸੀ। ਅੱਛਾ ਜੀ, ਉਹਦੀ ਮਾਂ ਨੇ ਉਹੀ 4th-5th ਪਿਓ ਰੱਖਿਆ ਸੀ। ਉਹਦੀ ਟਰੇਸ ਕਰਕੇ ਤੁਹਾਨੂੰ ਸਟੋਰੀ ਸੁਣਾਉਣਾ, ਜਦੋਂ ਅਸੀਂ ਟਰੇਸ ਕਰਦੇ ਕਰਦੇ ਅਸਲੀ ਪਿਓ ਤੱਕ ਪਹੁੰਚੇ ਆਗਰੇ, ਅਸੀਂ ਉੱਥੇ ਜਾ ਕੇ ਉਹਨੂੰ ਪੁੱਛ ਲਿਆ, ਪੈਰ ਫੜ ਲਏ ਉਹਦੇ ਕਿ ਸੱਜਣਾ ਕਹਾਣੀ ਦੱਸ ਕੀ ਹੈ। ਕਹਿੰਦਾ ਮੇਰੀ ਵਾਈਫ ਜਦੋਂ ਮੇਰੇ ਨਾਲ ਵਿਆਹ ਹੋਇਆ, ਮੈਂ ਕਹਿੰਦਾ ਇੱਕ ਲੇਥ ਮਸ਼ੀਨ ਕਾਰੀਗਰ ਅਤੇ 3-4 ਹਜ਼ਾਰ ਮੇਰੀ ਤਨਖਾਹ, ਅਤੇ ਕਹਿੰਦਾ ਮੈਂ ਵੇਖਣਾ ਰੋਜ਼ ਦਿਹਾੜੀ, ਕਦੀ ਸੋਨੇ ਦੀ ਵੰਗ ਆ ਗਈ ਹੈ, ਕਦੀ ਕੋਈ ਘੜਾ ਆ ਗਿਆ, ਕਦੀ ਕੋਈ ਘੜੀ ਆ ਗਈ ਹੈ, ਕਦੀ ਕੋਈ ਨਵਾਂ ਸੂਟ ਆ ਗਿਆ। ਮੈਂ ਆਪਣੀ ਘਰਦੇ ਨੂੰ ਪੁੱਛਣਾ ਵੀ ਮੇਰੇ ਕੋਲ ਤਾਂ ਇੰਨੇ ਪੈਸੇ ਨਹੀਂ, ਤੇਰੇ ਕੋਲ ਕਿੱਥੋਂ ਆਉਂਦੇ ਆ? ਕਹਿੰਦਾ ਸ਼ੁਰੂ ਤਾਂ ਆਪਣੇ ਮਾਂ ਪਿਓ ਦਾ ਨਾਂ ਲਾਉਂਦੀ ਰਹੀ। ਤੂੰ ਕਿੰਨੀ ਕੁ ਦੇਰ ਲਾਉਂਦੀ ਮਾਂ? ਮੈਂ ਵੀ ਆਪਣੇ ਸਾਲਿਆਂ ਨੂੰ ਪੁੱਛ ਲਿਆ ਵੀ ਇੰਨਾ ਪੈਸਾ ਸਾਲਿਓ ਕਿੱਥੋਂ ਆਇਆ ਤੁਹਾਡੇ ਕੋਲ? ਉਦੋਂ ਤਾਂ ਵਿਆਹ 'ਚ ਤੁਸੀਂ ਦਿੱਤਾ ਨਹੀਂ, ਜੇ ਇੰਨਾ ਪੈਸਾ ਸੀ ਤਾਂ ਮੇਰੇ ਵਰਗੇ ਗਰੀਬ ਨਾਲ ਵਿਆਹਣੀ ਸੀ। ਕਰਦੇ ਕਰਦੇ ਪਤਾ ਲੱਗਾ ਵੀ ਕਿਸੇ ਡਾਕਟਰ ਸਾਹਿਬ ਨਾਲ ਚੱਕਰ ਚੱਲਦਾ ਪਿਆ ਭੈਣ ਜੀ ਦਾ। ਉਹ ਡਾਕਟਰ ਨਾਲ ਕੁਛ ਸਾਲ ਚੱਕਰ ਰਿਹਾ, ਘਰ ਵਾਲਾ 3,000 ਰੁਪਇਆ ਮਹੀਨਾ ਕਮਾਉਂਦਾ ਅਤੇ ਜਨਾਨੀ 10,000 ਰੁਪਏ ਦੇ ਕਿਰਾਏ 'ਤੇ ਘਰ 'ਤੇ ਰਹਿ ਰਹੀ ਹੈ। ਉਹ ਪੈਸੇ ਕਿੱਥੋਂ ਆ ਰਹੇ ਨੇ? ਪਹਿਲਾਂ ਮਾਂ ਦਾ ਕਰੈਕਟਰ ਦੱਸ ਰਿਹਾ, ਫਿਰ 2 ਬੱਚੇ ਹੋ ਗਏ, ਹੁਣ ਰੱਬ ਜਾਣੇ ਉਹ ਮੇਡ ਇਨ ਇੰਡੀਆ ਦੀ ਸਟੈਂਪ ਕਿਹਦੀ ਸੀ। ਉਹ ਉੱਥੋਂ ਉਹਨਾਂ ਨੇ ਪਿੰਡ 'ਚੋਂ ਕੱਢਤਾ, ਉਸ ਜਗ੍ਹਾ ਤੋਂ ਕੱਢਤਾ, ਦਿੱਲੀ ਆ ਕੇ ਰਹਿ ਗਏ, ਦਿੱਲੀ ਪਹਿਲਾਂ 1 ਜਗ੍ਹਾ ਫਿਰ 2 ਜਗ੍ਹਾ ਫਿਰ 3 ਜਗ੍ਹਾ, ਚਲੋ ਕਰਾ ਕੇ ਵੱਡੀ ਬੇਟੀ
ਮਾਂ ਤੇ ਛੋਟੀ ਬੇਟੀ ਰਹਿ ਗਈ ਜਿਨ੍ਹਾਂ ਦਾ ਕੰਮ ਹੀ ਇਹੋ ਸੀ। ਉਹ ਕੀ ਕਰਦੀਆਂ ਸੀ ਅਖਬਾਰ 'ਚ ਜਾਂ ਆਪਣੇ ਮੈਟਰੀਮੋਨੀਅਲ ਵਾਲੇ ਸਾਈਟ ਵਾਲੇ ਹੁੰਦੇ ਨੇ ਉਹਨਾਂ ਦੇ ਉੱਥੇ ਦਿੰਦੀਆਂ ਸੀ ਐਡ, ਮਾਂ ਆਪਣੀ ਐਡ ਦਿੰਦੀ ਸੀ, ਕੁੜੀ ਆਪਣੀ ਐਡ ਦਿੰਦੀ ਸੀ ਵਿਆਹ ਵਾਸਤੇ ਵਿਆਹ ਕਰਦੇ ਸੀ। ਉਹੀ ਸਾਲ ਦੇ ਵਿੱਚ ਉਹੀ ਚੱਕਰ ਸ਼ੁਰੂ। ਸੋ ਅਲਟੀਮੇਟਲੀ ਮੈਂ ਉਸ ਲੜਕੀ ਦੇ 6 ਵਿਆਹ ਲੱਭੇ, ਪੁਲਿਸ ਨੂੰ ਦਿੱਤੇ, ਪਰ ਆਈ ਐਮ ਸੋਰੀ ਟੂ ਸੇ ਪੁਲਿਸ ਨੇ ਕੁਛ ਨਹੀਂ ਕੀਤਾ। ਜੋ ਕੰਮ ਪੁਲਿਸ ਦਾ ਸੀ ਉਹ ਮੈਂ ਕਰਕੇ ਦਿੱਤਾ, ਇਨਵੈਸਟੀਗੇਸ਼ਨ ਮੈਂ ਕਰਕੇ ਦਿੱਤੀ। ਸਾਡੀ ਪੁਲਿਸ ਕਰਨਾ ਹੀ ਨਹੀਂ ਚਾਹੁੰਦੀ। ਪੰਜਾਬ ਪੁਲਿਸ ਇਸ ਵੇਲੇ ਤਾਂ ਇਹ ਹਾਲ ਹੋ ਚੁੱਕਾ ਕਿ ਪੈਸੇ ਦਿਓ ਤੇ ਕੰਮ ਕਰਾ ਲਓ, ਪੈਸੇ ਲੈ ਕੇ ਵੀ ਕੰਮ ਨਹੀਂ ਕਰਦੇ। ਪਰ 99% ਚੋਂ 100 ਚੋਂ ਕੋਈ 2-4-10 ਚੰਗੇ ਵੀ ਨੇ ਜਿਨ੍ਹਾਂ ਦੇ ਸਿਰ ਤੇ ਮਹਿਕਮੇ ਚੱਲ ਰਹੇ ਨੇ। ਤੁਸੀਂ ਮੈਨੂੰ ਗੱਲ ਦੱਸੋ, ਜਦੋਂ ਅਖਬਾਰ 'ਚ ਇਹ ਵਾਲੀ ਐਡ ਨਿਕਲਦੀ ਹੈ, ਕਿਆ ਪੰਜਾਬ ਸਰਕਾਰ ਸੁੱਤੀ ਪਈ ਹੈ? ਜਾਗੋ ਸਰਕਾਰ ਜਾਗੋ, ਮੈਂ ਤੇ ਇਹ ਨਾਰਾ ਲਾਉਣਾ, ਜਾਗੋ ਪੁਲਿਸ ਜਾਗੋ। ਜਿੱਦਣ ਅਖਬਾਰ 'ਚ ਐਡ ਨਿਕਲਦੀ ਕਿਆ ਪੰਜਾਬ ਪੁਲਿਸ ਸੁੱਤੀ ਪਈ ਹੈ ਵੀ ਇਹ ਇੱਕ ਫਰਾਡ ਹੋਣ ਜਾ ਰਿਹਾ ਨਵਾਂ? ਕਿਆ ਪ੍ਰੈਸ ਮੀਡੀਆ ਨੂੰ ਇਹਦੀਆਂ ਇੰਸਟ੍ਰਕਸ਼ਨਸ ਨਹੀਂ ਜਾਣੀਆਂ ਚਾਹੀਦੀਆਂ ਕਿ ਇਹੋ ਜਿਹੇ ਵਿਆਹ ਦੀਆਂ ਐਡ ਦੇਣੇ ਬੰਦ ਕਰਾਓ? ਨਹੀਂ ਕਰਾਈਆਂ ਜਾ ਰਹੀਆਂ ਬੰਦ, ਇਹਦਾ ਮਤਲਬ ਕ੍ਰਾਈਮ ਅਸੀਂ ਹੋਣ ਦਿੰਦੇ ਪਏ ਹਾਂ। ਜੇ ਮੈਂ ਇਹਦੇ 'ਤੇ ਗੱਲ ਕਰਾਂ ਕੰਟੈਕਟ ਮੈਰਿਜ ਦੇ ਉੱਤੇ, ਮਾਨਯੋਗ ਹਾਈ ਕੋਰਟ ਨੇ ਵੀ 2020 'ਚ ਇਹਦੇ 'ਤੇ ਜੱਜਮੈਂਟ ਦਿੱਤੀ ਹੈ ਔਰ ਬੜੀ ਸਖ਼ਤ ਸ਼ਬਦਾਂ ਦਾ ਇਸਤੇਮਾਲ ਕੀਤਾ, ਫਿਰ ਵੀ ਸਾਡੀ ਸਰਕਾਰ ਉਹਦੇ 'ਤੇ ਚੁੱਪ ਬੈਠੀ ਹੈ, ਸਾਡੇ ਪੰਜਾਬ ਪੁਲਿਸ ਉਹਦੇ 'ਤੇ ਚੁੱਪ ਬੈਠੀ ਹੈ, ਸਾਡੀਆਂ ਇਨਵੈਸਟੀਗੇਸ਼ਨ ਏਜੰਸੀਆਂ ਉਹਦੇ 'ਤੇ ਚੁੱਪ ਬੈਠੀਆਂ। ਜੀ ਜੀ ਜੀ, ਸਹੀ ਮੁੱਦਾ ਜਿਵੇਂ ਆਵਾਂ, ਚੰਗੇ ਪਰਿਵਾਰ ਤੇ ਹੈਗੇ ਹੀ ਹੈ ਜਿਹੜੇ ਪਰਿਵਾਰ ਨੂੰ, ਚੰਗੇ ਪਰਿਵਾਰ ਨੂੰ ਲੱਭਦੇ ਨੇ, ਪਰ ਕੁਛ ਲਾਲਚੀ ਪਰਿਵਾਰ ਵੀ ਨੇ ਜਿਹੜੇ ਜਾਣ ਬੁੱਝ ਕੇ ਉਸ ਟ੍ਰੈਪ 'ਚ ਫਸਦੇ ਨੇ। ਜੀ ਜੀ ਜੀ, ਸੁਮਲਨ ਸਾਹਿਬ ਛੋਟੀ ਬ੍ਰੇਕ ਲੈਂਦੇ ਹਾਂ। ਸੋ ਦਰਸ਼ਕੋ, ਛੋਟੀ ਜਿਹੀ ਬ੍ਰੇਕ ਦਾ ਵੇਲਾ ਹੋ ਚੱਲਿਆ, ਫਿਰ ਛੇਤੀ ਮੁੜਦੇ ਹਾਂ, ਤੁਸੀਂ ਦੇਖਦੇ ਰਹੋ ਹਮਦਰਦ ਟੀਵੀ। ਪੰਜਾਬ ਦੇ ਵਿੱਚ ਕੰਟਰੈਕਟ ਮੈਰਿਜ ਦਾ ਖਤਰਨਾਕ ਟ੍ਰੈਂਡ, ਵਿਦੇਸ਼ ਦੇ ਵਿੱਚ ਵਸਾਉਣ ਦੇ ਨਾਂ ਦੇ ਉੱਤੇ ਵੱਡੇ ਪੱਧਰ ਉੱਤੇ ਠੱਗੀਆਂ, 3600 ਲਾੜੀਆਂ ਨੇ 5 ਸਾਲਾਂ ਵਿੱਚ ਕਈ ਲਾੜਿਆਂ ਨੂੰ ਲਾਏ ਰਗੜੇ, 5 ਸਾਲਾਂ ਵਿੱਚ ਮੁੰਡੇ ਵਾਲਿਆਂ ਤੋਂ 150 ਕਰੋੜ ਠੱਗੇ, ਵਿਦੇਸ਼ ਜਾ ਕੇ ਮੁੱਕਰ ਜਾਂਦੀਆਂ ਨੇ ਲਾੜੀਆਂ। ਵਿਦੇਸ਼ਾਂ ਦੇ ਵਿੱਚ ਵਸਣ ਦੀ ਚਾਹਤ ਰੱਖਣ ਵਾਲੇ 3600 ਪੰਜਾਬੀ ਮੁੰਡੇ ਫਰਜ਼ੀ ਵਿਆਹਾਂ ਦਾ ਸ਼ਿਕਾਰ ਹੋ ਕੇ 5 ਸਾਲਾਂ ਦੇ ਵਿੱਚ 150 ਕਰੋੜ ਰੁਪਏ ਗੁਆ ਚੁੱਕੇ ਨੇ। ਅਜਿਹੀਆਂ 3300 ਤੋਂ ਜ਼ਿਆਦਾ ਸ਼ਿਕਾਇਤਾਂ ਵਿਦੇਸ਼ ਮੰਤਰਾਲੇ ਦੇ ਵਿੱਚ ਆਈਆਂ ਨੇ, ਇਹਨਾਂ ਦੇ ਵਿੱਚੋਂ 3000 ਸਿਰਫ ਪੰਜਾਬ ਦੀਆਂ ਨੇ। ਪਿਛਲੇ 6 ਮਹੀਨਿਆਂ ਦੇ ਵਿੱਚ ਵਿਭਾਗ ਕੋਲ ਧੋਖਾਧੜੀ ਦੇ 200 ਮਾਮਲੇ ਸਾਹਮਣੇ ਆਏ ਨੇ। ਪੰਜਾਬ ਦੇ ਵਿੱਚ ਕੰਟਰੈਕਟ ਮੈਰਿਜ ਕਰਕੇ ਵਿਦੇਸ਼ ਜਾਣ ਦੀ ਚਾਹਤ ਰੱਖਣ ਵਾਲੇ ਨੌਜਵਾਨਾਂ ਦੀ ਗਿਣਤੀ ਵੱਧਦੀ ਹੀ ਜਾ ਰਹੀ ਹੈ। ਹਰ ਦਿਨ ਔਸਤਨ 2 ਮੁੰਡੇ ਠੱਗੇ ਜਾ ਰਹੇ ਨੇ। ਮੁੰਡੇ ਨੂੰ ਵਿਦੇਸ਼ ਭੇਜਣ ਦੀ ਇੱਛਾ ਰੱਖਣ ਵਾਲੇ, ਸੋ ਮੈਂ ਆਪਣੇ ਦਰਸ਼ਕਾਂ ਨੂੰ ਦੱਸਦਾ ਕਿ ਪ੍ਰੋਗਰਾਮ ਤੁਸੀਂ ਲਾਈਵ ਦੇਖ ਰਹੇ ਹੋ, ਸਕਰੀਨ ਦੇ ਉੱਤੇ ਜਿਹੜੇ ਨੰਬਰ ਚੱਲ ਰਹੇ ਨੇ ਉਸ 'ਤੇ ਕਾਲ ਤੁਸੀਂ ਕਰ ਸਕਦੇ ਹੋ, ਕੋਈ ਤੁਹਾਡੇ ਮਨ 'ਚ ਸਵਾਲ ਹੋਵੇ ਤੁਸੀਂ ਪੁੱਛ ਸਕਦੇ ਹੋ। ਨਾਲ ਦੀ ਨਾਲ ਮੈਂ ਇਹ ਵੀ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜੇ ਐਨਆਰਆਈ ਦੇ ਨਾਲ ਸੰਬੰਧਿਤ ਸਵਾਲ ਹੈਗੇ ਨੇ, ਉਹਨਾਂ ਦੀ ਜ਼ਮੀਨ ਜਾਇਦਾਦ ਨਾਲ ਕੋਈ ਸੰਬੰਧਿਤ ਸਵਾਲ ਹੋਵੇ ਜਾਂ ਵਿਆਹ ਸ਼ਾਦੀਆਂ ਦੇ ਝਗੜੇ ਨਾਲ ਕੋਈ ਸੰਬੰਧਿਤ ਸਵਾਲ ਹੋਵੇ ਤਾਂ ਤੁਸੀਂ ਉਹ ਵੀ ਮੱਲਣ ਸਾਹਿਬ ਤੋਂ ਸਲਾਹ ਲੈ ਸਕਦੇ ਹੋ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਐਨਆਰਆਈ ਨੂੰ ਮੁਫ਼ਤ ਦੇ ਵਿੱਚ ਜਿਹੜੀ ਸਲਾਹ ਹੈਗੀ ਹੈ ਉਹ ਜ਼ਰੂਰ ਦਿੱਤੀ ਜਾਵੇ, ਉਹਨਾਂ ਨੂੰ ਗਾਈਡ ਕੀਤਾ ਜਾਵੇ ਕਿ ਉਹ ਆਪਣੇ ਕੇਸ ਨੂੰ ਕਿਵੇਂ ਹੈਂਡਲ ਕਰ ਸਕਦੇ ਨੇ ਵਿਦੇਸ਼ਾਂ ਵਿੱਚ ਬੈਠੇ ਭਾਰਤ ਦੇ ਵਿੱਚ ਜੇ ਉਹਨਾਂ ਦਾ ਕੋਈ ਕੇਸ ਹੈਗਾ ਤਾਂ। ਮਤਲਬ ਸਾਹਿਬ ਬਿਲਕੁਲ ਜਿੱਦਾਂ ਤੁਸੀਂ ਗੱਲ ਕਰ ਰਹੇ ਸੀਗੇ ਕਿ ਅੱਜ ਕੱਲ੍ਹ ਜਿਹੜਾ ਰਿਸ਼ਤਿਆਂ ਦੇ ਵਿੱਚ ਨਿਗਾਰ ਬਹੁਤ ਜ਼ਿਆਦਾ ਆ ਚੁੱਕਿਆ ਹੈਗਾ ਅਤੇ ਇੱਕ ਕੁੜੀ 6 ਵਿਆਹ ਕਰਾਉਣ ਦੀ, ਪਹਿਲਾਂ ਕੇਸ ਇੱਦਾਂ ਹੁੰਦੇ ਸੀ ਜਿਹੜੇ ਐਨਆਰਆਈਜ਼ ਲਾੜੇ ਆਉਂਦੇ ਨੇ ਇੱਥੇ ਹੈ ਨਾ, ਅਤੇ ਕਬੂਤਰਬਾਜ਼ ਲਾੜੇ ਇੱਥੇ ਵਿਆਹ ਕਰਾਉਂਦੇ ਨੇ ਅਤੇ ਕੁੜੀਆਂ ਨਾਲ ਵਿਆਹ ਕਰਵਾ ਕੇ ਵਾਪਸ ਚਲੇ ਜਾਂਦੇ। ਹਾਲੇ ਵੀ ਇੱਕ ਚੱਲ ਰਿਹਾ ਅਜਿਹਾ ਸਿਸਟਮ ਹੈ ਨਾ, ਇੱਥੇ ਆਪਣੇ ਪੰਜਾਬ 'ਚ ਉਲਟ ਹੋ ਗਿਆ ਕਿ ਇੱਥੇ ਵੀ ਜਿਹੜੀ ਕੁੜੀਆਂ ਹੈਗੀਆਂ ਨੇ ਇੱਥੋਂ ਦੇ ਮੁੰਡੇ ਨਾਲ ਵਿਆਹ ਕਰਾਉਂਦੀਆਂ ਬਾਹਰ ਚਲੀ ਜਾਂਦੀਆਂ ਨੇ। ਜਿਹੜਾ ਮਸਲਾ ਹੈਗਾ ਆਪਾਂ ਮਸਲੇ ਦਾ, ਕਿਉਂਕਿ ਜਿਹੜਾ ਕਾਨੂੰਨੀ ਐਗਰੀਮੈਂਟ ਦੀ ਆਪਾਂ ਗੱਲ ਕੀਤੀ ਹੈ, ਐਗਰੀਮੈਂਟ ਦੇ ਵਿੱਚ 5-6 ਸ਼ਰਤਾਂ ਵੱਡੀਆਂ ਲਿਖੀਆਂ ਜਾਂਦੀਆਂ ਨੇ। ਉਹ ਪਹਿਲੀ ਸ਼ਰਤ ਇਹ ਲਿਖੀ ਜਾਂਦੀ ਹੈ ਕੁੜੀ ਵਾਲੇ ਅਤੇ ਮੁੰਡੇ ਵਾਲੇ ਦੋਵੇਂ ਧਿਰਾਂ ਰਾਜੀ ਨੇ ਇਸ ਵਿਆਹ ਦੇ ਉੱਤੇ, ਫਿਰ ਇਹ ਵੀ ਲਿਖਿਆ ਜਾਂਦਾ ਵਿੱਚ ਉਹਦੇ ਐਗਰੀਮੈਂਟ ਦੇ ਕਿ ਭਾਈ ਕੁੜੀ ਨੇ ਆਇਲਸ ਕੀਤੀ ਹੈ, ਉਹਦੇ ਬੈਂਡ ਹੈਗੇ ਨੇ ਅਤੇ 25 ਇੰਨੇ ਤੋਂ ਇੰਨੇ ਲੱਖ ਰੁਪਏ, 25-40 ਲੱਖ ਰੁਪਏ ਜੋ ਵੀ ਮੁੰਡੇ ਵਾਲੇ ਪਰਿਵਾਰ ਇਸ ਉੱਤੇ ਲਾਊਗਾ ਤੈਨੂੰ ਬਾਹਰ ਭੇਜੂਗਾ। ਅਤੇ ਥੱਲੇ ਸ਼ਰਤ ਇਹ ਵੀ ਲਿਖੀ ਹੁੰਦੀ ਹੈ ਜਿਹੜੀਆਂ ਹੋਰ ਜਿਹੜੀਆਂ ਮੇਨ ਸ਼ਰਤਾਂ ਹੈਗੀਆਂ ਨੇ, ਅਤੇ ਸਾਡੇ ਸਾਰਾ ਕੁਛ ਰਜ਼ਾਮੰਦੀ ਦੇ ਨਾਲ ਹੋ ਰਿਹਾ। ਅਤੇ ਇਹ ਜਿਹੜੀਆਂ ਸ਼ਰਤਾਂ ਲਿਖੀਆਂ ਜਾਂਦੀਆਂ ਨੇ ਉਸ ਤੋਂ ਬਾਅਦ ਕੁੜੀ ਤਲਾਕ ਲੈ ਲੈਂਦੀ, ਬਾਹਰ ਜਾ ਕੇ ਕਹਿੰਦੀ ਮੈਂ ਤਲਾਕ ਲੈਣਾ, ਕੀ ਤਲਾਕ ਲੈ ਸਕਦੀ ਹੈ ਕਿਉਂਕਿ ਭਾਰਤ ਦੇ ਵਿੱਚ ਜੇ ਵਿਆਹ ਹੋਇਆ ਹੈ? ਅਤੇ ਆਪਾਂ ਤਲਾਕ 'ਤੇ ਨਾ ਜਾਈਏ, ਆਪਾਂ ਪਹਿਲਾਂ ਗੱਲ ਕਰੀਏ ਕਿ ਕਿਆ ਇਹ ਐਗਰੀਮੈਂਟ ਲੀਗਲ ਹੈ। ਜਿਹੜਾ ਐਗਰੀਮੈਂਟ ਮੈਂ ਕਰ ਰਿਹਾ ਮੀਨਸ, ਦੇਖੋ ਐਗਰੀਮੈਂਟ 3 ਤਰ੍ਹਾਂ ਦੇ ਹੁੰਦੇ ਨੇ, ਵੋਇਡ, ਵੋਇਡੇਬਲ ਅਤੇ ਇੱਕ ਹੋਰ ਹੁੰਦੇ ਨੇ। ਚਲੋ ਵੋਇਡ ਅਤੇ ਵੋਇਡੇਬਲ ਦੀ ਗੱਲ ਕਰੀਏ। ਵੋਇਡ ਅਤੇ ਵੋਇਡੇਬਲ 2 ਤਰ੍ਹਾਂ ਦੇ ਮੰਨ ਲਈਏ ਫਿਲਹਾਲ। ਵੋਇਡ ਦਾ ਮਤਲਬ ਹੈ ਜਿਹੜੇ ਬਿਲਕੁਲ ਹੀ ਗੈਰ ਕਾਨੂੰਨੀ ਨੇ, ਯਾਨੀ ਕਿ ਤੁਸੀਂ ਅਤੇ ਮੈਂ ਬਹਿ ਗਏ
ਤੁਸੀਂ ਤੇ ਮੇਰੇ ਨਾਲ ਐਗਰੀਮੈਂਟ ਕਰ ਲਿਆ ਕਿ ਅਸੀਂ ਦੋਵੇਂ ਸਿਆਣੇ ਆ, ਇੱਕ ਮੈਂ ਜਰਨਲਿਸਟ ਆ ਤੇ ਇੱਕ ਬੰਦਾ ਵਕੀਲ ਹੈ, ਤੇ ਆਪਾਂ ਉਹ ਆਪਣੇ ਜਗਤ ਦਾ ਕਤਲ ਕਰੀਏ, ਰਾਈਟ, ਗੋਲੀ ਮਾਰਨੀ ਹੈ ਜਗਤ ਨੂੰ, ਤੇ ਤੁਸੀਂ ਮੈਨੂੰ ਸੁਪਾਰੀ ਦੇ ਦਿੱਤੀ ਤੇ ਮੈਂ ਤੀਜਾ ਬੰਦਾ ਲਾਤਾ ਤੇ ਮੈਂ ਕਤਲ ਨਹੀਂ ਕੀਤਾ, ਤੁਸੀਂ ਮੈਨੂੰ ਕੋਰਟ 'ਚ ਘਸੀਟ ਸਕਦੇ ਹੋ? ਨਹੀਂ ਘਸੀਟ ਸਕਦੇ, ਵੋਇਡ ਕੰਟਰੈਕਟ ਹੈ। ਤੁਸੀਂ ਕਿਹਾ ਮੈਨੂੰ ਆਓ ਭਾਜੀ ਬੰਬ ਲਾਉਣ ਦੀ ਫੈਕਟਰੀ ਖੋਲੀਏ, ਸੋ ਸੈਕਸ਼ਨ 23 ਆਫ ਕੰਟਰੈਕਟ ਐਕਟ ਉਹ ਮਨਾ ਕਰਦਾ ਕਿ ਐਸਾ ਕੋਈ ਵੀ ਜਿਹੜਾ ਪਬਲਿਕ ਪਾਲਿਸੀ ਐਂਡ ਇਮੋਰਲ ਦੇ ਖਿਲਾਫ ਕੋਈ ਵੀ ਐਸਾ ਐਗਰੀਮੈਂਟ ਕੀਤਾ ਜਾਵੇ ਉਹ ਇਲੀਗਲ ਹੈ। ਜਿਨ੍ਹਾਂ ਨੇ ਵੀ ਭੈਣ ਭਰਾਵਾਂ ਨੇ ਇਹੋ ਜਿਹਾ ਐਗਰੀਮੈਂਟ ਕੀਤਾ ਉਹ ਇਲੀਗਲ ਐਗਰੀਮੈਂਟ ਹੈ, ਉਹਦੇ 'ਚ ਦੋਨੋਂ ਫਸਦੇ ਆ। ਮੇਰੇ ਵਰਗਾ ਵਕੀਲ ਹੋਏਗਾ ਦੋਨੋਂ ਟੰਗ ਦੇਗਾ ਪੁੱਠੇ। ਤੁਸੀਂ ਗਲਤ ਕੰਮ ਕਰਨ ਵਾਸਤੇ ਸੋਚਿਆ ਹੀ ਕਿਵੇਂ? ਮਤਲਬ ਤੁਸੀਂ ਤੇ ਮੈਂ ਇੱਕ ਐਗਰੀਮੈਂਟ ਲਿਖਿਆ ਕਿ ਦੋਵੇਂ ਭਰਾ ਨੋਟ ਛਾਪਾਂਗੇ, ਰਾਈਟ? ਇਜ਼ ਇਟ ਲੀਗਲ? ਨੋ। ਦੂਜਾ ਆ ਗਿਆ ਵੋਇਡੇਬਲ, ਕਿ ਐਸਾ ਐਗਰੀਮੈਂਟ ਸੀ ਵੋਇਡ ਹੋ ਸਕਦਾ। ਮੈਂ ਤੇ ਤੁਸੀਂ ਬੱਸ 'ਚ ਸਫ਼ਰ ਕਰ ਰਹੇ ਸੀ, ਬੱਸ ਰਸਤੇ 'ਚ ਖਰਾਬ ਹੋ ਗਈ ਤੇ ਬੱਸ ਵਾਲੇ ਨੇ ਕਿਹਾ ਭਾਜੀ ਜਾਂ ਤਾਂ ਪੈਸੇ ਵਾਪਸ ਲੈ ਲਓ ਤੇ ਜਾਂ ਦੂਜੀ ਬੱਸ ਆਉਂਦੀ ਮੈਂ ਉਹ 'ਚ ਚੜਾ ਦਿੰਦਾ ਤੁਹਾਨੂੰ। ਉਹ ਵੋਇਡੇਬਲ ਹੋ ਤੁਸੀਂ ਕਿਹਾ ਚੱਲ ਨਹੀਂ ਯਾਰ ਤੁਹਾਨੂੰ ਦੂਜੀ ਬੱਸ 'ਚ ਚੜਾ ਦੇ, ਇਹਦੇ ਟਿਕਾਣੇ ਸਿਰ ਪਹੁੰਚਣਾ, ਸਾਡਾ ਕੋਈ ਤੇਰੇ ਨਾਲ ਗਿਲਾ ਨਹੀਂ, ਤੇ ਉਹ ਚੀਜ਼ ਹੋ ਗਈ। ਸੈਕਸ਼ਨ 23 ਕਹਿੰਦਾ ਕਿ ਇਹ ਬਿਲਕੁਲ ਹੀ ਪਬਲਿਕ ਪਾਲਿਸੀ ਔਰ ਇਮੋਰਲ ਦੇ ਖਿਲਾਫ ਜਿਹੜਾ ਐਗਰੀਮੈਂਟ ਕੀਤਾ ਜਾਵੇ, ਜਿਵੇਂ ਪੁਰਾਣੇ ਟਾਈਮ 'ਤੇ ਐਗਰੀਮੈਂਟ ਹੁੰਦੇ ਸੀ ਜਾਂ ਇਹੋ ਜਿਹੇ ਕੰਟੈਕਟ ਹੁੰਦੇ ਸੀ ਕਿ ਲੜਕੇ ਲੜਕੀ ਦਾ ਅਫੇਅਰ ਹੋ ਗਿਆ ਅਤੇ ਪਹਿਲਾਂ ਬੱਚਾ ਠਹਿਰ ਗਿਆ ਅਤੇ ਬੱਚਾ ਪੈਦਾ ਹੋਇਆ ਵਿਆਹ ਤੋਂ 4 ਮਹੀਨੇ ਬਾਅਦ। ਮਲਕ ਸਾਹਿਬ ਆਪਣੀ ਗੱਲਬਾਤ ਕਰ ਲਈਏ। ਹੈਲੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਲਾਈਵ ਰੂਮ 'ਚ। ਅਮਨ ਮੋਹਨ ਗੱਲ ਕਰ ਰਿਹਾ, ਕਿੱਥੋਂ ਬੋਲ ਰਹੇ, ਕੀ ਪੁੱਛਣਾ ਚਾਹੁੰਦੇ ਹੋ? ਆਪਣੀ ਗੱਲ ਨਹੀਂ, ਮੈਂ 50 ਦਾ ਹੈਗਾ, ਮੇਰੇ ਬੱਚੇ ਮੇਰੇ ਬਰਾਬਰ ਦੇ ਆ, ਠੀਕ ਹੈ। ਇੱਕ ਮੈਂ ਜਨਨੀ ਗੱਲ ਕਰਨੀ ਚਾਹੁੰਦਾ ਤੁਹਾਡੇ ਨਾਲ ਜੀ ਜੀ, ਕਿ ਜਿਹੜਾ ਇਹ ਕੰਮ ਕੁੜੀਆਂ ਵਾਲਾ ਹੋ ਰਿਹਾ ਨਾ, ਕੁੜੀਆਂ ਹੁਣ ਵਿਆਹ ਕਰਾ ਕੇ ਇੱਥੇ ਆ ਰਹੀਆਂ ਬਾਹਰ ਤੇ ਮੁੰਡਿਆਂ ਨੂੰ ਛੱਡ ਦਿੰਦੀ, ਇਹ ਬਿਲਕੁਲ ਹੀ ਸੱਚ ਹੈ ਔਰ ਬਿਲਕੁਲ ਹੀ ਧੋਖਾ ਹੋ ਰਿਹਾ। ਨੰਬਰ ਦੋ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਹੈ ਕਿ ਲਾੜੇ ਪਹਿਲਾਂ ਆਉਂਦੇ ਸੀ ਬਾਹਰੋਂ ਆ ਕੇ ਵਿਆਹ ਕਰਾ ਕੇ ਭੱਜ ਜਾਂਦੇ ਸੀ, ਠੀਕ ਹੈ ਜੀ, ਇਹ ਸਰ ਜੀ ਮਾਫ਼ੀ ਚਾਹੁੰਦਾ, ਇਹ ਸਰਾਸਰ ਗਲਤ ਹੈ। ਅੱਛਾ, ਕਿਉਂ ਗਲਤ ਲੱਗਦਾ ਤੁਹਾਨੂੰ ਇਹ? ਸਰਾਸਰ ਗਲਤ ਕਿਉਂ ਹੈਗਾ? ਜਿਸ ਤਰ੍ਹਾਂ ਕਿ ਮੈਂ ਇਸ ਟਾਈਮ 50 ਦਾ ਹੈਗਾ, ਠੀਕ ਹੈ ਜੀ, ਆਪਣੀਆਂ ਨਜ਼ਰ ਆਉਂਦੀਆਂ, ਠੀਕ ਹੈ ਨਾ, ਮੁੰਡੇ ਦੀ ਕੋਈ ਉਮਰ ਨੀ ਦੇਖਦੇ, ਕੁਛ ਨੀ ਦੇਖਦੇ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਬੰਦਾ ਇੱਥੋਂ ਜਾਂਦਾ, ਮੈਂ ਤੁਹਾਨੂੰ ਇਹ, ਜਰਮਨੀ ਵਿੱਚੋਂ ਯੂਰਪ ਚੋਂ ਜਿਹੜਾ ਜਾਂਦਾ, ਉਹਦੇ ਤਕਰੀਬਨ ਉਸ ਬੰਦੇ ਦਾ ਵਿਆਹ ਹੋਇਆ ਹੁੰਦਾ ਪਹਿਲਾਂ, ਚਾਹੇ ਡਿਵੋਰਸ ਹੋਇਆ ਹੋਵੇ ਚਾਹੇ ਨਾ ਹੋਵੇ, ਕਿਉਂਕਿ ਉਹ ਵਿਆਹ ਤੋਂ ਪਹਿਲਾਂ ਵਿਆਹ ਤੋਂ ਇਲਾਵਾ ਪੱਕੇ ਹੁੰਦੇ, ਕੋਈ ਚਾਂਸ ਹੀ ਨਹੀਂ। ਇਹਨਾਂ ਕੁੜੀਆਂ ਨੂੰ ਸਭ ਕੁਛ ਪਤਾ ਹੁੰਦਾ, ਸਭ ਕੁਛ ਗੱਲ ਪਤਾ ਹੁੰਦਾ, ਇਹ ਬਾਅਦ ਚੋਂ ਡਰਾਮੇ ਕਰਦੇ ਨੇ, ਡਰਾਮਿਆਂ ਕਰਕੇ ਇਹ NRI ਲੁੱਟਦੇ ਨੇ, ਸ਼ਰੇਆਮ NRI ਲੁੱਟਦੇ ਨੇ, ਕਿਸੇ 20 ਲੱਖ ਮੰਗਦੇ ਕਿਸੇ ਦੀ, ਕਿਉਂਕਿ ਮੈਂ ਇੰਡੀਆ ਵਿੱਚ ਆਪਣੇ ਅੱਖੀ ਤੇ ਆਪਣੇ ਕੰਨੀ ਕਈ ਰੈਸਟੋਰੈਂਟ ਮੈਂ ਖਾਣਾ ਖਾਣ ਜਾਂਦਾ ਸੀ, ਉੱਥੇ ਲੋਕ ਇੱਦਾਂ ਗੱਲਾਂ ਕਰਦੇ, ਇੱਕ ਦੂਜੇ ਫੈਸਲੇ ਹੁੰਦੇ ਮੈਂ ਦੇਖੇ ਨੇ ਆਪਣੇ ਅੱਖੀ। ਨਹੀਂ ਪਰ ਪ੍ਰਦੀਪ ਜੀ, ਤੁਸੀਂ ਇੱਕ ਧਿਰ ਤੇ ਇਲਜ਼ਾਮ ਲਾਉਂਦੇ ਹੋ, ਪਰ ਇੱਕ ਹਕੀਕਤ ਇਹ ਵੀ ਤਾਂ ਹੈਗੀ ਹੈ, ਜਿਹੜੇ ਬੰਦੇ ਨੂੰ ਪਤਾ ਹੈ ਕਿ ਉਹਨਾਂ ਦਾ ਵਿਆਹ ਬਾਹਰ ਹੋਇਆ ਹੋਇਆ ਜਾਂ ਤਲਾਕ ਹੋਇਆ ਹੋਇਆ, ਜੋ ਇੱਥੇ ਵੀ ਆ ਕੇ ਵਿਆਹ ਕਰਦੇ ਨੇ, ਤੇ ਉਹ ਵੀ ਤਾਂ ਇੱਕ ਆਪਣੇ ਆਪ 'ਚ ਬਲੰਡਰ ਹੈਗਾ ਫਿਰ। ਔਰ ਵਿਆਹ ਦੇ ਸਰਟੀਫਿਕੇਟ ਤੇ ਆਪਣੇ ਆਪ ਨੂੰ ਬੈਚਲਰ ਲਿਖਾਉਂਦੇ ਨੇ, ਫਿਰ ਉੱਥੇ ਤਲਾਕਸ਼ੁਦਾ ਲਿਖਾਣ, ਵਿਆਹ ਦਾ ਸਰਟੀਫਿਕੇਟ ਜਦੋਂ ਬਣਾਉਂਦੇ ਨੇ ਬਾਹਰ, ਚਾਹੇ ਸਪੈਸੀਫਿਕ ਨਹੀਂ ਹੁੰਦਾ, ਵਿਆਹ ਦੇ ਸਰਟੀਫਿਕੇਟ ਤੇ ਬੈਚਲਰ ਲਿਖਾਇਆ ਹੁੰਦਾ ਜੀ ਉਹਨਾਂ ਨੇ, ਉੱਥੇ ਡਿਵੋਰਸ ਹੀ ਲਿਖਾਉਣ ਨਾ, ਕਿ ਮੈਂ ਡਿਵੋਰਸ ਹੀ ਹਾਂ, ਮੁੰਡਾ ਲਿਖਾਵੇ ਨਾ ਮੈਂ ਜਾਂ ਕੁੜੀ ਲਿਖਾਵੇ ਮੈਂ ਡਿਵੋਰਸ ਹੀ ਹਾਂ, ਮੈਂ ਵਿਆਹ ਕਰਾਉਣਾ ਪਿਆ ਜੀ। ਨੋ ਡਾਊਟ, ਤੁਸੀਂ ਬਿਲਕੁਲ ਸੱਚੀ ਗੱਲ ਕਹੀ ਕਿ ਲਾਲਚ ਵਾਲੇ ਇੰਡੀਆ ਦੇ ਜ਼ਿਆਦਾ ਨੇ, ਕਿ ਕਿਸੇ ਤਰੀਕੇ ਮੈਂ ਆਪਣਾ ਜਹਾਜ਼ ਦੀਆਂ ਸਾਰੀਆਂ ਸੀਟਾਂ ਮੇਰੀਆਂ ਹੋ ਜਾਣ, ਇਹ ਤੁਹਾਡੀ ਗੱਲ ਬਿਲਕੁਲ ਸੱਚੀ ਹੈ ਜੀ ਜੀ, ਤੇ ਉਸ ਤੋਂ ਬਾਅਦ ਇਸ ਤਰ੍ਹਾਂ ਹੀ ਹੁੰਦਾ ਹੈ ਜੀ। ਮੈਂ ਤੁਹਾਨੂੰ ਪ੍ਰੂਫ, ਮੈਂ ਬਿਨਾਂ ਪ੍ਰੂਫ ਤੋਂ ਗੱਲ ਨਹੀਂ ਕਰਦਾ, ਮੈਂ ਤੁਹਾਨੂੰ ਪ੍ਰੂਫ ਦੇ ਸਕਦਾ ਕਿ ਮੈਂ 50 ਦਾ ਹੋ ਗਿਆ ਜੀ ਜੀ,
ਬੇਸ਼ਰਮੀ ਦੀ ਇੱਥੇ ਹੱਦ ਲਾਈ ਹੋਈ ਹੈ ਜੀ ਜੀ बस कनेडा का लेवल लगा है, अमरीका का लगा है, यूके का लगा है, जर्मनी का लगा है। मतलब जिदा की प्रदीप जी ने गल की सवाल तो इन्होंने भी जो चुके हुए ने जरूर है जी भी इतने एनालिस्ट बाहर आते हैं इतने की जो कुड़ियां है मुंडे भी है। मैं एक मैंने याद है अबैंडन वूमेन इदा के केस मेरे सामने जो आए थे मैं एक बार लाइव रूम से गलबात कर रहा था कुड़ी पढ़ी लिखी हैगी है आई थिंक उसने ग्रैजुएशन की हुई से उस तो बाद डिप्लोमा पोस्ट ग्रैजुएशन डिप्लोमा कोई किया मैं उस कोई लड़का आता इतने किसी पुलिस अधिकारी का बच्चा आता इतने विह करा के वापस चला जाता है हूँ लड़की रौला पाँदी है कि भाई इधर डैडी की पहुँच हैगी इतने इस करके मेरी शिकायत दर्ज नहीं की जा रही मैं लड़की ने पूछा कि ना पढ़े लिखे हुए तुम कहते मैं इन्ना पढ़ी लिखी है तो चंकी पढ़ी लिखी हुई मैं जो लड़का तुम पहले जानता जी कहते नहीं जानता अचानक आया एक महीने के बीच प्यार होया तो उस विह हो गया ना सारा कुछ तो मैं उन्होंने ये पूछा सगा कि एक महीने के उस बारे जो पता नहीं रहन भी इकट्ठे लग गए है ना सारा कुछ हो गया तो अब तुम उस जब तुम स्टार्टिंग ही पता लग गया सारा कुछ फ्रॉड हो रहा है तो तुम उस चीज़ को समझे क्यों नहीं है ना बिल्कुल तो मतलब साहब इदा की गल है जिदा इन्होंने गल की कि पता तो पहले स्टैप तो ही लग जाता कि आ फ्रॉड है जो तुम किसी तुम विचले आप विचोला जिन्हों कहने अजकल तो एजेंट बने हुए हैं उन्हें आके कह ही दिता कि भाई एक मुंडा हैगा अपने को कुड़ी हैगी आयल्स की हुई है तो तुम इन्ने लख रुपये ला दो तो कुड़ी मुंडे तो बाहर ले जाएगा पहला ही संकेत ही देता कि ठगी का मामला फिर क्यों सौदेबाजी हो रही है फिर इसके बावजूद क्यों मैं लालची हाँ मैं बाहर जाना चाहना लालच तो मेरा है मैनू आके दो हाँ रिश्ता कनेडा के प्रधानमंत्री का तो मैं ता ना कर दिया मेरा कोई करैक्टर होना चाहिए ना पहला तो मैं अपने अंदर पीढ़ी थले सोटा फेरा कि हू एम आई जी जी जे मैं लालची हाँ तो मेरे को ऑफर आएगी तो डेफिनेटली मैं लालच नाल ऑफर लवांगा और वो जड़ी ऑफर लालच तो शुरू हुई है जिदे पिछे मोटिव ही बुरा है जी जी उस मोटिव दे पिछे मैं की कर सकता जी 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 सो फोन कॉल ले लेने हैलो हैलो हाँ जी सत श्री अकाल जी स्वागत है तुहाडा लाइव प्रोग्राम च अमन मोहन गल कर रहे कित्थों बोल रहे हो जी हाँ जी हाँ जी की कहना चाहते हो अज दे विषय ते कैनेडियन नंबर गल कर सकता कोई ऐसी गल नहीं मैं तुहाडे दिल च वसदा जी मैनूं मिलन दी टेंशन ना लाओ जो कहो गे जिथे कहो गे उथे ही आ जांगे जी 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 शुक्रिया जी सो अज दे प्रोग्राम ते कोई विचार रखना चाहोगे तुसी मैं विचार ही रखना बस इस तरह ते प्रोग्राम ते आंदे रहो ते लोकां दी मुश्किलां दूर करदे रहो जी शुक्रिया जी गलबात तुसी भी सानू चंगे सुझाव देंदे रहो भी केड़े-केड़े टॉपिक ते असी गल्लां करिया करिए तुहाडियां की दिक्कतां ने असी तुहानू इस चैनल दे माध्यम ते साडी मैनेजमेंट ये चाहुंदी है असी ये चाहुंदे आ कि तुसी लुटे ना जाओ तुसी सही तरीके नाल सही काम करो और तुहानू सहूलत जिन्नी वध तों वध असी दे सकीए दईए ਤੁਸੀਂ ਖੁਸ਼ੀ ਨਾਲ ਆਪਣੇ ਵਤਨ ਦੀ ਮਿੱਟੀ ਨੂੰ ਚੁੰਮਣ ਆਓ ਨਾ ਕਿ ਪਰੇਸ਼ਾਨੀ 'ਚ ਇੱਥੇ ਆਓ ਨਾ ਕਿ ਪਰੇਸ਼ਾਨੀ 'ਚ ਉੱਥੇ ਜੀਓ ਜੀ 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 ਹਾਂਜੀ ਠੀਕ ਹੈ ਸਰ ਇਸੇ ਕਰਕੇ ਤੁਹਾਡੇ ਪ੍ਰੋਗਰਾਮ ਦੇਖ ਕੇ ਤੁਹਾਨੂੰ ਦੇਖਦੇ ਹੋਏ ਇਸ ਤਰ੍ਹਾਂ ਕਰ ਲੋਕਾਂ ਦੁੱਖ ਲਈ ਬਕਾਇਸ ਦੂਰ ਕਰੀ ਜਾਂਦੇ ਬੈਠੇ ਆਪਣੇ ਚੈਨਲ ਤੇ ਬੈਠੇ ਵੀਡੀਓ 'ਚ ਬੈਠੇ ਸਾਨੂੰ ਤੁਸੀਂ ਜ਼ਰੂਰ ਦੱਸਿਆ ਕਰੋ ਜੇ ਤੁਹਾਡੇ ਵੀ ਮਨ 'ਚ ਕੋਈ ਸਵਾਲ ਹੋਏ ਨਾ ਤੁਸੀਂ ਦੱਸਿਆ ਕਰੋ ਕਿ ਇਸ ਮੁੱਦੇ ਦੇ ਉੱਤੇ ਗੱਲਬਾਤ ਕਰਿਆ ਕਰੋ ਤੁਸੀਂ ਕਿਉਂਕਿ ਐਨਾਲਿਸਟ ਜਿਹੜੀ ਮੁਸ਼ਕਲਾਂ ਆਗੀਆਂ ਨੇ ਜਾਣਦੇ ਤਾਂ ਬਾਹਰ ਬੈਠੇ ਉਹੀ ਹੈਗੇ ਨੇ
ਤੇ ਆਪਣੇ ਜਿਹੜੇ ਤੁਹਾਡੇ ਸਵਾਲ ਹੁੰਦੇ ਨੇ ਸਾਨੂੰ ਵਿਸ਼ਾ ਜ਼ਰੂਰ ਦੱਸਿਆ ਕਰੋ ਤੁਸੀਂ ਵੀ ਚੁਣ ਕੇ ਕਿ ਇਸ ਵਿਸ਼ੇ ਉੱਤੇ ਗੱਲ ਕਰੋ। ਅੱਜ ਵੱਡਾ ਮਸਲਾ ਹੈਗਾ ਜਿਵੇਂ ਪਿੱਛੇ OCI ਕਾਰਡ ਉੱਤੇ ਅਸੀਂ ਚਰਚਾ ਕੀਤੀ ਸੀ, ਬਹੁਤ ਸਾਰੀਆਂ ਸਾਨੂੰ ਫੋਨ ਕਾਲਸ ਵੀ ਆਈਆਂ ਸੀ ਉਸ ਮੁੱਦੇ ਨੂੰ ਲੈ ਕੇ, ਤੇ ਇਦਾਂ ਦੇ ਜਿਹੜੇ ਤੁਹਾਡੇ ਸਵਾਲ ਹੋਣ ਸਾਡੇ ਨਾਲ ਜ਼ਰੂਰ ਸਾਂਝੇ ਕਰਿਆ ਕਰੋ। ਸ਼ੁਕਰੀਆ ਜੀ। ਮੈਂ ਇੱਕ ਹੋਰ ਵੀ ਆਪਣੇ ਜੀ ਜੀ ਸਾਰੇ ਦਰਸ਼ਕਾਂ ਨੂੰ ਵੀ ਇੰਨੀ ਗੱਲ ਦੱਸ ਦੇਣਾ ਚਾਹੁੰਦਾ ਕਿ ਨਾਨ ਰੈਜ਼ੀਡੈਂਟ ਇੰਡੀਅਨ ਬਿੱਲ ਮਨਨ ਸਾਹਿਬ ਕਾਲ ਲਈਏ ਜੀ, ਪਹਿਲਾਂ ਕਾਲ ਲਈਏ। ਹੈਲੋ ਹੈਲੋ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ। ਅਮਨ ਮੋਹਨ ਗੱਲ ਕਰ ਰਹੇ, ਕਿੱਥੋਂ ਬੋਲ ਰਹੇ ਜੀ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਟੀਵੀ ਸਾਈਡ ਦੀ ਆਵਾਜ਼ ਬੰਦ ਕਰਕੇ ਸਾਡੇ ਨਾਲ ਗੱਲ ਕਰ ਲਿਓ। ਮੱਲਣ ਜਾਤ ਦਿੱਤੀ ਹੈ ਜੀ ਆਪਣੀ, ਤੇ ਮੇਰੇ ਦਾਦਾ ਜੀ ਰੇਲਵੇ ਚ ਪਲੇਟੀਅਰ ਸੀਗੇ ਜੀ, ਇੰਜੀਨੀਅਰਿੰਗ ਵਿੰਗ ਚ ਸੀਗੇ। ਮੇਰੇ ਤਾਇਆ ਜੀ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਵੀ ਰਹੇ ਜੀ, ਫਾਦਰ ਸਾਹਿਬ ਡਾਕਟਰ ਸੀਗੇ, ਮਦਰ ਮੇਰੇ ਪ੍ਰਿੰਸੀਪਲ ਸੀ ਸਕੂਲ ਦੇ ਅੰਮ੍ਰਿਤਸਰ। ਪੰਜਾਬ ਦੇ ਵਿਚ ਅੱਜ ਕੱਲ ਬੇਰੁਜ਼ਗਾਰੀ ਕਰਕੇ ਇਹ ਕੰਮ ਹੋ ਰਿਹਾ, ਤੇ ਤੁਸੀਂ ਗੱਲ ਲੜਕੀਆਂ ਕਰਦੀਆਂ, ਮੁੰਡੇ ਨੀ ਕਰਦੇ ਹੈਗੇ। ਤੇ ਇੱਥੇ ਜੇ ਜਿਹੜੀ ਕੈਨੇਡਾ ਗੌਰਮੈਂਟ ਹੈ, ਜੇ ਇਹੋ ਜਿਹੇ ਕੇਸਾਂ ਚ ਡਿਪੋਰਟ ਕਰਨ ਲੱਗ ਜੇ ਕੁੜੀਆਂ ਨੂੰ, ਡਰ ਪਏਗਾ। ਪਰ ਅਫਸੋਸ ਹੈ ਕਿ ਸਾਡੇ ਇੱਥੋਂ ਦੀ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਬਹੁਤ ਢਿੱਲੀ ਹੈ। ਕਾਨੂੰਨ ਦੀ ਧਾਰਾ ਹੈਗੀ ਹੈ ਜਿਹਦੇ ਵਿੱਚ ਡੀਪੋਰਟ ਵੀ ਕਰਾਇਆ ਜਾ ਸਕਦਾ, ਸਭ ਕੁਛ ਕਰਾਇਆ ਜਾ ਸਕਦਾ। ਔਰ ਮੈਂ ਤੁਹਾਨੂੰ 15-20 ਦਿਨਾਂ ਦੇ ਪੁਰਾਣ ਇੱਕ ਸ਼ਾਇਦ ਦਿਖਾਊਂਗਾ ਇਹੋ ਜਿਹੀ ਖਬਰ ਜਿਹਦੇ ਵਿੱਚ ਅਸੀਂ ਇਹੋ ਜਿਹੀ ਕਬੂਤਰਬਾਜ਼ ਲਾੜੀ ਨੂੰ ਚੁੱਕਣ ਲੱਗੇ ਹਾਂ ਬਾਹਰੋਂ, ਅਤੇ ਉਹਦਾ ਨਾਂ ਪਤਾ ਹਾਲੇ ਸੀਕ੍ਰੇਟ ਹੀ ਰੱਖਦੇ ਹਾਂ, ਅਤੇ ਰਿਜ਼ਲਟ ਦੇਵਾਂਗੇ ਆਪਾਂ, ਰਿਜ਼ਲਟ ਦਿਖਾਵਾਂਗੇ। ਮਲਨ ਸਾਹਿਬ, ਪਰ ਇੱਕ ਸਵਾਲ ਜ਼ਰੂਰ ਹੈਗਾ, ਉਸ ਤੋਂ ਪਹਿਲਾਂ ਮੇਰੇ ਦਿਲ 'ਚ ਬੜਾ ਇੱਕ ਦੇਰ ਤੋਂ ਭੜਾਸ ਉੱਠਦੀ ਪਈ ਹੈ, ਮੈਂ ਦੱਸ ਲਵਾਂ ਆਪਣੇ ਭਰਾ ਭੈਣ ਭਰਾਵਾਂ ਨੂੰ ਕਿ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਨੇ ਨੋਨ ਰੈਜ਼ੀਡੈਂਟ ਇੰਡੀਅਨ ਦਾ ਮੈਰਿਜ ਰਜਿਸਟ੍ਰੇਸ਼ਨ ਦੇ ਉੱਤੇ ਕੰਪਲਸਰੀ ਕਰ ਦਿੱਤਾ ਹੈ। ਪਹਿਲੀ ਗੱਲ, ਉਹਦਾ ਬਿੱਲ ਪਾਸ ਹੋ ਰਿਹਾ ਜਲਦੀ, 2019 'ਚੋਂ ਬਿੱਲ ਬਣਿਆ ਸੀ। ਨੋਨ ਲਿਖਿਆ ਹੈਜ਼ ਅਪਰੂਵਡ ਦਾ ਬਿੱਲ ਦੈਟ ਦੀ ਕਾਲ ਫੋਰ ਦੀ ਕੰਪਲਸਰੀ ਰਜਿਸਟ੍ਰੇਸ਼ਨ ਆਫ ਮੈਰਿਜ ਵਿਦ ਨੋਨ ਰੈਜ਼ੀਡੈਂਟ ਇੰਡੀਅਨ ਵਿਦ ਇਨ 30 ਡੇਜ਼, ਵੀ ਜਿਹੜਾ ਵੀ ਨੋਨ ਰੈਜ਼ੀਡੈਂਟ ਇੰਡੀਅਨ ਇੰਡੀਆ 'ਚ ਆ ਕੇ ਸ਼ਾਦੀ ਕਰੇਗਾ, 30 ਦਿਨਾਂ ਦੇ ਅੰਦਰ ਅੰਦਰ ਉਹਦੀ ਮੈਰਿਜ ਰਜਿਸਟ੍ਰੇਸ਼ਨ ਕੰਪਲਸਰੀ ਹੋਏਗੀ, ਤਾਂ ਉਹ ਵੈਲਿਡ ਮੰਨੀ ਜਾਏਗੀ। ਅਤੇ ਰਿਕਮੈਂਡੇਸ਼ਨ ਉਹਨਾਂ ਦੇ ਮੈਂਬਰਾਂ ਕੋਲੋਂ ਉਹਨਾਂ ਨੇ ਮੰਗੀ ਹੈ ਜੀ, ਠੀਕ ਹੈ ਜੀ। ਇਹ ਜੇ ਉਹ ਨਹੀਂ ਕਰੇਗਾ, NRI ਜਿਹੜਾ ਉਹ ਵਿਆਹ ਰਜਿਸਟਰ ਨਹੀਂ ਕਰਾਏਗਾ, ਜਾਂ ਉਹ ਲਾੜੀ ਰਜਿਸਟਰ ਜਿਹੜਾ ਵੀ ਲਾੜਾ ਲਾੜੀ ਹੈ ਉਹਨਾਂ ਦਾ ਪਾਸਪੋਰਟ ਇੰਪਾਊਂਡ ਕਰ ਲਿਆ ਜਾਏਗਾ, ਰਿਵੋਕ ਕਰ ਲਿਆ ਜਾਏਗਾ, ਠੀਕ ਹੈ ਜੀ। ਔਰ ਉਸ ਤੋਂ ਬਾਅਦ ਉਹਨਾਂ ਨੂੰ ਡੂਬਡ ਵਿਦ ਡਿਸਟ੍ਰੈਸ ਹਿਜ਼ ਸਪਾਊਸ ਬ੍ਰਿੰਗ ਹਿਮ ਬੈਕ ਇੰਡੀਆ ਤੋਂ ਜਸਟਿਸ ਫੇਸ ਕਰਨਾ, ਟਰੈਵਲ ਡਾਕੂਮੈਂਟ ਉਹਨਾਂ ਦੇ ਰੱਦ ਕਰਨੇ। ਔਰ ਮਤਲਬ ਇਹ ਬੇਸਿਕ ਏਮ ਇਹੋ ਹੀ ਹੈ ਕਿ ਜਿਹੜਾ ਇੱਕ ਡਰਾਮਾ ਚੱਲਦਾ ਕਦੀ ਮੀ ਟੂ ਅਤੇ ਕਦੀ ਸ਼ੀ ਟੂ, ਅਤੇ ਕਦੀ ਤੁਸੀਂ ਉਹ ਭੈਣ ਜੀ ਦਾ ਦੱਸਿਆ ਵੀ ਮਹੀਨਾ ਭਰ ਤੁਹਾਨੂੰ ਪਿਆਰ ਵੀ ਬੜੀ ਜਲਦੀ ਹੋ ਗਿਆ, ਇਹੋ ਜਿਹਾ ਵਧੀਆ ਪਿਆਰ ਸੀ ਜਿਹੜਾ ਇੱਕ ਮਿੰਟ 'ਚ ਹੋ ਗਿਆ, ਫਿਰ ਤੁਸੀਂ ਉਹਦੇ ਨਾਲ ਰਹਿ ਵੀ ਲਏ, ਜੇ ਰਹੇ ਹੋ ਇਕੱਠੇ ਤਾਂ ਫਿਰ ਤੁਸੀਂ ਸੰਬੰਧ ਵੀ ਬਣਾਏ ਹੈ, ਬਣਾਉਣ ਤੋਂ ਬਾਅਦ ਤੁਸੀਂ ਵਿਆਹ ਵੀ ਕਰ ਲਿਆ, ਹੁਣ ਤੁਸੀਂ ਕਹਿੰਦੇ ਉਹਨੂੰ ਗੋਲੀ ਮਾਰ ਦਿਓ। ਇਹ ਸਾਰੀਆਂ ਗੱਲਾਂ ਜਿਹੜੀਆਂ ਬੜੀਆਂ ਸਿੱਧੀਆਂ ਸਿੱਧੀਆਂ ਨੇ, ਨੋ ਡਾਊਟ 90% NRI ਜਿਹੜੇ ਬਾਹਰੋਂ ਆਉਂਦੇ ਨੇ ਉਹ ਵਿਆਹ ਕਰਾ ਕੇ ਹੀ ਉੱਥੇ ਪੱਕੇ ਹੁੰਦੇ ਨੇ, ਅਤੇ ਉਹਨਾਂ ਦਾ ਡਿਵੋਰਸ ਤੁਸੀਂ ਇੰਡੀਆ ਦੇ ਡਿਵੋਰਸ ਦੇ ਮੁਕਾਬਲੇ ਕਹਿੰਦੇ ਜੀ ਕੋਈ ਗੱਲ ਨਹੀਂ, ਬਾਹਰੋਂ ਆਇਆ ਡਿਵੋਰਸ ਹੋਇਆ ਚੱਲੇਗਾ, ਇੰਡੀਆ ਦਾ ਮੁੰਡਾ ਡਿਵੋਰਸ ਸੀ ਅਤੇ ਨਹੀਂ ਚੱਲੇਗਾ। ਫਿਰ ਜਿੱਥੋਂ ਤੱਕ ਭਾਜੀ ਨੇ ਕਿਹਾ ਕਿ ਇੰਡੀਆ 'ਚ ਬੇਰੁਜ਼ਗਾਰੀ ਹੈ, ਭਾਜੀ ਬਿਲਕੁਲ ਗਲਤ ਗੱਲ ਜੇ, ਬਿਲਕੁਲ ਗਲਤ ਗੱਲ ਜੇ। ਮੈਂ ਆਪਣੀ ਜੇ ਉਦਾਹਰਨ ਦੇਵਾਂ, ਮੈਂ ਇੰਜੀਨੀਅਰ ਗ੍ਰੈਜੂਏਟ ਰਿਹਾ, ਆਪਣੀ ਅੱਧੀ ਉਮਰ 'ਚ ਆ ਕੇ ਮੈਂ ਲਾਅ ਦੀ ਪੜ੍ਹਾਈ ਕੀਤੀ ਹੈ, ਕਰਨ ਤੋਂ ਬਾਅਦ ਮੈਂ 2-3 ਸਾਲ ਚੇਂਜ ਓਵਰ 'ਚ ਲੱਗੇ ਨੇ ਮੈਨੂੰ, ਮੈਂ ਪੁਰਾਣੇ ਕੰਮ ਖਤਮ ਕੀਤੇ ਨੇ, ਨਵੇਂ ਕੰਮ ਲਏ ਨੇ। ਹੁਣ ਵਕੀਲ ਬਣਨ ਤੋਂ ਬਾਅਦ ਵੀ ਮੇਰੇ ਕੋਲ ਇਸ ਵੇਲੇ 40 ਬੱਚੇ ਕੰਮ ਕਰ ਰਹੇ ਨੇ, 40-52 ਦੇ ਵਿਚਕਾਰ ਸਟਰੈਂਥ ਰਹਿੰਦੀ ਹੈ, ਮੁੰਡੇ ਕੁੜੀਆਂ ਜਵਾਨ ਆ ਕੇ ਕੰਮ ਕਰਦੇ ਨੇ, ਕੰਮ ਦੀ ਕਮੀ ਨਹੀਂ ਹੈ, ਕਰਨ ਵਾਲਿਆਂ ਦੀ ਕਮੀ ਹੈ, ਕੰਪੀਟੈਂਸ ਦੀ ਕਮੀ ਹੈ, ਕੁਆਲਿਟੀ ਦੀ ਕਮੀ ਹੈ। ਅੱਜ ਵੀ ਇੰਡੀਆ 'ਚ ਬਹੁਤ ਕੰਮ ਹੈ। ਸਭ ਗੱਲ ਤਾਂ ਉੱਥੇ ਹੈ ਨਾ ਕਿ ਸਾਡੇ ਜਿਹੜਾ ਐਜੂਕੇਸ਼ਨ ਸਿਸਟਮ ਦਾ ਮਾੜਾ ਹਾਲਤ ਹੈ। ਨਹੀਂ ਸਰ, ਨਹੀਂ ਮੈਂ ਵੀ ਉਸੇ ਐਜੂਕੇਸ਼ਨ ਸਿਸਟਮ 'ਚ ਹੀ ਪੜ੍ਹਿਆ, ਮੈਂ ਕਿਹੜਾ ਇੰਗਲੈਂਡ ਤੋਂ ਪੜ੍ਹਿਆ, ਤਾਂ ਹੀ ਜਾ ਕੇ ਪੜ੍ਹੇ ਹੋਣੇ ਆ। ਲਾਅ ਤੁਸੀਂ ਕੀਤੀ ਹੈ ਤਾਂ ਲਾਅ ਕੀਤੀ ਹੈ, 10,000 ਰੁਪਏ ਸਾਲ ਦੀ ਫੀਸ ਹੈ ਸਾਰੀ। ਮੈਂ ਤਾਂ ਫੱਟੀ ਪੋਚ ਸਕੂਲਾਂ 'ਚ ਪੜ੍ਹਿਆ, ਨਿੱਕੇ ਸਕੂਲਾਂ 'ਚ ਪੜ੍ਹਿਆ, ਸਰਕਾਰੀ ਸਕੂਲਾਂ 'ਚ ਪੜ੍ਹਿਆ, ਮੈਂ ਕੋਈ ਕਾਨਵੈਂਟ ਐਜੂਕੇਟਡ ਨਹੀਂ ਹਾਂ, ਪਰ ਮੈਂ ਆਪਣਾ ਸ਼ੌਂਕ ਰੱਖਿਆ, ਮੈਂ ਆਪਣੇ ਆਪ ਨੂੰ ਬਿਲਟ ਅਪ ਕੀਤਾ। ਮੇਰੇ ਮਾਂ ਪਿਓ ਨੇ ਮੈਨੂੰ ਬਚਪਨ ਤੋਂ ਇੰਡੀਪੈਂਡੈਂਟ ਕੀਤਾ ਸੀ ਕਿ ਪੁੱਤਰ ਮੇਰੇ
ਸਾਰੇ ਸਰਟੀਫਿਕੇਟਾਂ ਤੇ ਮੇਰੀ ਜਾਤ ਨਹੀਂ ਲਿਖੀ ਹੋਈ ਕਿਉਂਕਿ ਫਾਦਰ ਸਾਹਿਬ ਨੂੰ ਬੜੀ ਦੁਨੀਆ ਜਾਣਦੀ ਸੀ, ਮੰਮੀ ਨੂੰ ਸਾਰੀ ਦੁਨੀਆ ਜਾਣਦੀ ਸੀ ਤੇ ਕਹਿੰਦੇ ਸੀ ਤੇਰੀ ਜਾਤ ਨਾਲ ਤੂੰ ਪਛਾਣਿਆ ਜਾਂਦਾ ਕਿਉਂਕਿ ਮਿਲਣ ਬੜੇ ਲਿਮਿਟਡ ਹੈ, ਅੰਮ੍ਰਿਤਸਰ 'ਚ ਵੀ ਬੜੇ ਲਿਮਿਟਡ ਹੈ, ਪੰਜਾਬ 'ਚ ਵੀ ਲਿਮਿਟਡ ਹੈ, ਗੂਗਲ 'ਤੇ ਨਾ ਲਿਖੋ ਸੁਨੀਲ ਮਿਲਣ, ਮੈਂ ਇਕੱਲਾ ਹੀ ਆਉਂਦਾ, ਇਹਦਾ ਮਤਲਬ ਮਿਲਣ ਹੀ ਕੋਈ ਨਹੀਂ ਹੈ, ਤੂੰ ਯੂਨੀਕ ਕਾਸਟ ਹੈ, ਥੋੜ੍ਹੇ ਲੋਕ ਆ। ਉਹ ਕਹਿੰਦੇ ਸੀ ਬੇਟਾ ਤੂੰ ਜਾਤ ਵੀ ਉਦੋਂ ਵਰਤਣੀ ਹੈ ਜਦੋਂ ਤੂੰ ਆਪਣੀ ਪ੍ਰੋਫੈਸ਼ਨਲ ਲਾਈਫ 'ਚ ਆ ਗਿਆ, ਤਾਂ ਕਿ ਤੈਨੂੰ ਸੌਖਾ ਮਿਲਣਾ ਬੰਦ ਹੋਵੇ, ਤੈਨੂੰ ਮਿਹਨਤ ਕਰਨ ਦੀ ਆਦਤ ਪਵੇ, ਤੂੰ ਪਸੀਨੇ ਖਾ। ਮੈਂ ਭਾਜੀ ਟ੍ਰੇਨ ਵਿੱਚ ਟੋਇਲਟ ਸੀਟ ਦੇ ਕੋਲ ਅਖਬਾਰ ਵਿਛਾ ਕੇ ਸੌਂ ਕੇ ਵੀ ਸਫ਼ਰ ਕੀਤਾ ਆਪਣੀ ਮਿਹਨਤ ਨਾਲ, ਅਤੇ ਅੱਜ ਆਪਣੀ ਮਿਹਨਤ ਨਾਲ ਮੈਂ ਜਹਾਜ਼ ਦੇ ਬਿਜ਼ਨਸ ਕਲਾਸ 'ਚ ਜਾਂਦਾ, ਮੈਂ ਲੱਖ ਰੁਪਇਆ ਮੈਨਡੇ ਵੀ ਲੈਂਦਾ, ਪਰ ਇਹ ਸਾਰਾ ਕੁਛ ਸਿਰਫ ਸ਼ੌਂਕ ਕਰਕੇ ਹੈ। ਕਮੀ ਨਹੀਂ, ਕੰਮ ਦੀ ਕਮੀ ਨਹੀਂ, ਮੈਂ ਫਿਰ ਕਹਾਂਗਾ ਕਰਨ ਵਾਲਿਆਂ ਦੀ ਕਮੀ ਹੈ। ਕੰਮ ਕਰਨਾ ਸਿੱਖੋ, ਸਭ ਕੁਛ ਹੋਏਗਾ। ਤੁਸੀਂ ਮੈਨੂੰ ਇਹ ਮੈਨੂੰ ਰਾਤ ਨੂੰ ਭੇਜਿਆ ਟੋਪਿਕ, ਅੱਜ ਮੈਂ 10-20 ਵਰਕੇ ਤਿਆਰ ਕਰਕੇ ਲਿਆਇਆ ਤੁਹਾਡੇ ਕੋਲ ਕਿ ਆਪਣੇ ਦਰਸ਼ਕਾਂ ਨੂੰ ਸਹੀ ਸੂਚਨਾ ਦੇਣੀ ਹੈ, ਕਾਨੂੰਨ ਦੀ ਕਿਤਾਬ 'ਚ ਕੀ ਲਿਖੀ ਹੈ, ਅਤੇ ਇਹ ਸਾਰੀਆਂ ਪੜ੍ਹਾਈਆਂ ਤੋਂ ਬਾਅਦ ਹੀ ਆਉਂਦੀ ਹੈ। ਇਹ ਮਿਹਨਤ ਕਰਨੀ ਪੈਂਦੀ ਹੈ, ਬਹੁਤ ਜ਼ਰੂਰੀ ਹੈ, ਔਰ ਆਪਣੀ ਇਨਫੋਰਮੇਸ਼ਨ ਨੂੰ ਸਹੀ ਤਰੀਕੇ ਪਹੁੰਚਾਈਏ। ਹੁਣ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕੰਟਰੈਕਟ ਮੈਰਿਜ ਦੇ ਉੱਪਰ, ਕਹਿੰਦਾ ਲਾਇਰ ਨੇ ਇੱਕ ਲਾਇਰ ਨੇ ਦਾ ਕਨਸੈਪਟ ਆਫ ਕੰਟਰੈਕਟ ਮੈਰਿਜ ਇਜ਼ ਨੋਟ ਐਪਲੀਕੇਬਲ ਇਨ ਇੰਡੀਆ, ਕਿਉਂਕਿ ਇੱਕ ਦੋ ਤਰ੍ਹਾਂ ਦੀ ਸ਼ਾਦੀ ਹੈ, ਇੱਕ ਕੰਟਰੈਕਟ ਮੈਰਿਜ ਹੈ, ਇੱਕ ਰੀਅਲ ਮੈਰਿਜ ਹੈ। ਜਿਹੜੀ ਕੰਟਰੈਕਟ ਮੈਰਿਜ ਹੈ ਉਹ ਇੰਡੀਆ 'ਚ ਵੈਲਿਡ ਹੀ ਨਹੀਂ ਹੈ। ਤੁਸੀਂ ਕਿਵੇਂ ਕਰ ਰਹੇ ਹੋ, ਤੁਸੀਂ ਇਕਰਾਰਨਾਮਾ ਕਿਵੇਂ ਬਣਾ ਰਹੇ ਹੋ, ਇਹਦਾ ਮਤਲਬ ਤੁਸੀਂ ਆਪਣੇ ਹੱਥੀਂ ਆਪ ਕੁਹਾੜੀ ਮਾਰ ਰਹੇ ਹੋ, ਤੁਸੀਂ ਮੰਨ ਰਹੇ ਹੋ ਅਸੀਂ ਵਿਆਹ ਨਹੀਂ ਠੇਕਾ ਕਰਦੇ ਪਏ ਹਾਂ, ਠੇਕੇ ਕਰਨੇ ਬੰਦ ਕਰੋ ਤਾਂ ਸੁਧਰਾਂਗੇ ਅਸੀਂ। ਉਸ ਤੋਂ ਬਾਅਦ ਆ ਜਾਓ ਜਿਹੜੀ ਪ੍ਰੀ ਨਿਊਮੀਲੇਟਿਡ ਜਿਹਨੂੰ ਆਪਾਂ ਕਹਿੰਦੇ, ਜਿਹਦੇ 'ਚ ਪਹਿਲਾਂ ਬੱਚਾ ਹੋ ਜਾਵੇ ਜਾਂ ਪਹਿਲਾਂ ਪ੍ਰੈਗਨੈਂਟ ਹੋ ਜਾਵੇ ਔਰਤ, ਉਸ ਤੋਂ ਬਾਅਦ ਸ਼ਾਦੀ ਕਰਨੀ, ਉਹ ਵੀ ਇਲੀਗਲ ਹੈ ਇੰਡੀਆ 'ਚ, ਸੈਕਸ਼ਨ 23 ਕੰਟਰੈਕਟ ਐਕਟ ਉਹ ਵੀ ਦੱਸਦਾ ਹੈ। ਫਿਰ ਉਸ ਤੋਂ ਬਾਅਦ ਸੈਕਸ਼ਨ 10 ਇੰਡੀਅਨ ਕੰਟਰੈਕਟ ਐਕਟ 1872 ਸੈਕਸ਼ਨ 10 ਕਹਿੰਦਾ ਹੈ ਐਗਰੀਮੈਂਟ ਕੰਸੀਡਰ ਕੰਟਰੈਕਟ ਇਫ ਦੇ ਆਰ ਮੇਡ ਬਾਏ ਦੀ ਫਰੀ ਕੰਸੈਂਟ ਆਫ ਦੀ ਪਾਰਟੀਜ਼, ਜੇ ਦੋਨਾਂ ਪਾਰਟੀਆਂ ਦੀ ਫਰੀ ਕੰਸੈਂਟ ਨਾਲ ਬਣਿਆ ਹੋਵੇ ਪਰ ਲੀਗਲ ਹੋਵੇ, ਵੈਲਿਡ ਹੋਵੇ। ਹਾਂ, ਵੋਇਡ, ਵੋਇਡੇਬਲ ਅਤੇ ਵੈਲਿਡ ਕੰਟਰੈਕਟ, ਤਿੰਨ ਤਰ੍ਹਾਂ ਦਾ ਕੰਟਰੈਕਟ ਮੈਂ ਦੱਸਿਆ ਸੀ, ਮੇਰੇ ਕੋਲ ਸ਼ਬਦ ਭੁੱਲ ਗਿਆ ਸੀ, ਵੈਲਿਡ ਕੰਟਰੈਕਟ, ਪਰ ਵਿਆਹ ਵਾਸਤੇ ਕੰਟਰੈਕਟ ਬਣਾਉਣਾ, ਇਕਰਾਰਨਾਮਾ ਬਣਾਉਣਾ ਇਜ਼ ਨੋਟ ਵੈਲਿਡ ਕੰਟਰੈਕਟ। ਅਗਲੀ ਗੱਲ 'ਤੇ ਆ ਜਾਓ, ਗੋਆ ਨੇ ਵੀ ਇਸੇ ਪੋਲਿਸੀ ਨੂੰ ਇਨਫੋਰਸ ਰੱਖਿਆ ਅੱਜ ਤੱਕ, ਕਿ ਕੋਈ ਇਹੋ ਜਿਹਾ ਕੰਟਰੈਕਟ ਬਣਾਉਂਦਾ ਦੋਨਾਂ ਪਾਰਟੀਆਂ ਨੂੰ ਚੁੱਕ ਕੇ ਅੰਦਰ ਦਿੰਦੇ ਨੇ। ਡਿਵੋਰਸ ਦਾ ਐਕਟ, ਡਿਵੋਰਸ ਐਕਟ 1869 ਸੈਕਸ਼ਨ 40 ਕਹਿੰਦਾ ਹੈ ਕੰਟਰੈਕਟ ਮੈਰਿਜ ਕੈਨ ਨੋਟ ਬੀ ਏ ਮੈਰਿਜ। ਡਿਵੋਰਸ ਐਕਟ ਦੇ ਵਿੱਚ ਸੈਕਸ਼ਨ 40 ਪੜ੍ਹੋ, ਭਗਵਤੀ ਚਰਨ ਸਿੰਘ ਵਰਸਿਸ ਪਰਮੇਸ਼ਵਰ ਨੰਦਾ ਸਿੰਘ, ਮਾਨਯੋਗ ਸੁਪਰੀਮ ਕੋਰਟ ਨੇ ਉਹਦੇ 'ਚ ਲਿਖਿਆ ਸੀ, ਕਲੀਅਰ ਕਿਹਾ ਸੀ ਵੀ ਕੰਟਰੈਕਟ ਕੈਨ ਨੋਟ ਬੀ ਏ ਮੈਰਿਜ, ਵਿਆਹ ਜਿਹੜਾ ਤੁਸੀਂ ਇਕਰਾਰਨਾਮਾ ਕੀਤਾ ਉਹ ਵਿਆਹ ਨਹੀਂ ਹੋ ਸਕਦਾ। ਫਿਰ ਮਾਨਯੋਗ ਮੈਂ ਹਾਈਕੋਰਟ, ਪੰਜਾਬ ਹਰਿਆਣਾ ਹਾਈਕੋਰਟ ਦੀ ਮੈਂ ਤੁਹਾਨੂੰ ਇੱਕ ਜੱਜਮੈਂਟ ਪੜ੍ਹ ਕੇ ਸੁਣਾਉਣਾ 2020 ਦੀ, ਪੂਰੀ ਜੱਜਮੈਂਟ ਨਹੀਂ ਸੁਣਾਊਂਗਾ, ਰੈਲੇਵੈਂਟ ਪੋਰਸ਼ਨ ਸੁਣਾਊਂਗਾ। ਕਹਿੰਦੇ ਕੀਪਿੰਗ ਇਨ ਵਿਊ, ਉਹਦੇ ਵਿੱਚ ਕੀ ਸੀ, ਕੁੜੀ ਬਾਹਰ ਚਲ ਗਈ ਸੀ, ਮੁੰਡਾ ਇੰਡੀਆ 'ਚ ਰਹਿ ਗਿਆ ਸੀ, ਕੁੜੀ ਵਾਲਿਆਂ ਨੇ ਮੁੰਡੇ 'ਤੇ ਕੇਸ, ਪਤਾ ਨਹੀਂ ਮੁੰਡਾ ਬਾਹਰ ਚਲ ਗਿਆ ਸੀ, ਉਹ ਕੇਸ ਹੋਇਆ ਸੀ, ਉਹਦੇ ਵਿੱਚ ਉਹ ਹਾਈਕੋਰਟ ਪਹੁੰਚੇ, ਹਾਈਕੋਰਟ ਮਾਨਯੋਗ ਨੇ ਕੀ ਕਿਹਾ ਵੀ ਕੀਪਿੰਗ ਇਨ ਵਿਊ ਸੱਚ ਲਾਈਕ ਮੈਟਰ ਵੇਅਰ ਬਾਏ ਮੈਰਿਜ ਆਰ ਗਿਵਨ ਕੰਟਰੈਕਚੁਅਲ ਟਿੰਗ ਐਂਡ ਆਰ ਗੈਟਿੰਗ ਰੈਂਪਡ ਨਟੋਰੀਅਟੀ, ਨਟੋਰੀਅਸ ਹੋ ਰਹੇ ਨੇ ਇਨ ਦਾ ਸਟੇਟ ਆਫ ਪੰਜਾਬ, ਹਾਓਵਰ ਦਾ ਕੋਰਟ ਕੈਨ ਨੋਟ ਬੀ ਸ਼ਟ ਇਟਸ ਆਈਜ਼, ਕੋਰਟ ਆਪਣੀ ਅੱਖਾਂ ਬੰਦ ਨਹੀਂ ਕਰ ਸਕਦੀ ਟੂ ਸੱਚ ਸ਼ੌਕਿੰਗ ਰਿਐਲਿਟੀ ਵੇਅਰ ਬਾਏ ਮੈਰਿਜਿਸ ਆਰ ਬੀਇੰਗ ਰੈਲੀਗੇਟਿਡ ਟੂ ਕੰਟਰੈਕਟ ਫੋਰ ਅਟੇਨਮੈਂਟ ਆਫ ਸੱਚ ਸਿੰਸਿਸਟਰ ਡਿਜ਼ਾਈਨ, ਮਤਲਬ ਬਾਹਰ ਜਾਣ ਦੇ ਚੱਕਰਾਂ 'ਚ, ਰੋਜ਼ੀ ਪਿਕਚਰ ਦੇ ਚੱਕਰਾਂ 'ਚ ਤੁਸੀਂ ਕੰਟਰੈਕਟ ਠੇਕਾ ਨਹੀਂ ਆਪਸ 'ਚ ਕਰ ਸਕਦੇ। ਸੈਕਸ਼ਨ 420 ਜੁਆਇਨਿੰਗ ਇਨਵੈਸਟੀਗੇਸ਼ਨ, ਬਾਕੀ ਅੱਗੋਂ ਉਹਨਾਂ ਦੀਆਂ ਮਤਲਬ ਸਟੋਰੀਜ਼ ਆ ਗਈਆਂ, ਮਤਲਬ ਇਹਦੇ ਵਿੱਚ ਉਸ ਤੋਂ ਇਲਾਵਾ ਜਿਹੜੇ ਸੈਕਸ਼ਨ ਹੋਰ ਲੱਗਦੇ ਨੇ। ਸੈਕਸ਼ਨ 494 ਹੈ, ਪਹਿਲਾਂ ਬੰਦਾ ਉਹਦੇ ਉੱਥੇ ਵਿਆਹ ਕਰਾਇਆ ਸੀ, ਕੁੜੀ ਨੇ ਜਾਂ ਮੁੰਡਾ ਨੇ, ਔਰ ਇੰਡੀਆ 'ਚ ਆ ਕੇ ਆਪਣੇ ਆਪ ਨੂੰ ਕੁਆਰਾ ਲਿਖ ਕੇ ਵਿਆਹ ਕਰਾਉਂਦੀ ਹੈ, ਬਾਈਗੇਮੀ ਦਾ ਕੇਸ ਬਣਦਾ ਉਹਦੇ 'ਤੇ, ਇੱਕ ਤੋਂ ਵੱਧ ਵਿਆਹ ਕਰਾਉਣ ਦਾ ਕੇਸ ਬਣਦਾ ਹੈ, 495 ਲੱਗਦੀ ਹੈ, 494 ਲੱਗਦੀ ਹੈ, 109 IPC ਲੱਗਦੀ ਹੈ, 295 AIPC ਹਰਟਿੰਗ ਦਾ ਰਿਲੀਜੀਅਸ ਸੈਂਟੀਮੈਂਟਸ। ਸਜ਼ਾ ਕਿੰਨੀ ਤੱਕ ਹੋ ਸਕਦੀ ਹੈ? 10 ਸਾਲ ਉਮਰ ਕੈਦ ਵੀ ਹੋ ਸਕਦੀ ਹੈ, ਕਰਾਉਣ ਵਾਲਾ ਚਾਹੀਦਾ। ਮੈਂ ਕਰਾ ਰਿਹਾ ਇਸ ਲੜਕੀ ਨੂੰ ਉਸ ਦੋ ਵਿਆਹਾਂ ਦੀ ਸਜ਼ਾ, ਤੁਹਾਨੂੰ ਬਹੁਤ ਜਲਦੀ ਦਿਆਂਗਾ FIR ਦੀ ਕਾਪੀ, ਆਪਾਂ ਡਿਸਪਲੇ ਕਰਾਂਗੇ ਇੱਥੇ, ਪੋਸੀਬਲ ਹੈ, ਪਿੱਛੇ ਲੱਗਣ ਵਾਲਾ ਬੰਦਾ ਚਾਹੀਦਾ। ਮੈਂ ਮਹਾਰਾਜ ਦੀ ਦੇਗ ਦੇ ਅੱਗੇ, ਮਹਾਰਾਜ ਦੀ ਬੀੜ ਦੇ ਅੱਗੇ ਖੜੋ ਕੇ ਲਾਵਾਂ ਲੈ ਰਿਹਾ, ਮਜ਼ਾਕ ਕੀਤਾ ਪਿਆ ਯਾਰ ਇਹਨਾਂ ਨੇ ਰੱਬ ਨੂੰ, ਅਗਨੀ ਨੂੰ ਸਾਕਸ਼ੀ ਮੰਨ ਕੇ ਮੈਂ 4 ਲਾਵਾਂ ਲੈ ਰਿਹਾ, ਮਜ਼ਾਕ ਸਮਝਾਇਆ ਇਹਨਾਂ ਨੇ, ਚਰਚ ਵਿੱਚ ਖਲੋ ਕੇ ਮੈਂ ਰੱਬ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿੰਦਾ ਪਿਆ ਕਿ ਯੈਸ ਸ਼ੀ ਇਜ਼ ਮਾਈ ਵੈਡਿਡ ਵਾਈਫ ਔਰ ਸ਼ੀ ਇਜ਼ ਮਾਈ ਵੈਡਿਡ ਗਰੂਮ।
ਮਤਲਬ ਮਜ਼ਾਕ ਸਮਝਿਆ ਸੀ ਇਸ ਵਿਆਹ ਦੇ ਪਵਿੱਤਰ ਰੈਜੂਰੇਸ਼ਨ ਨੂੰ। ਇਸ ਤੋਂ ਚੰਗਾ ਤੇ ਮੇਰੇ ਮੂੰਹੋਂ ਕੁਛ ਨਿਕਲਣ ਲੱਗਾ ਸੀ ਵੀ ਉੱਥੇ ਜਾ ਕੇ ਬਹਿ ਜਾਓ, ਕੰਟਰੋਲ ਕਰੋ, ਕੰਟਰੋਲ ਹੀ ਕਰਨਾ ਪੈਣਾ। ਸੋ ਸੈਕਸ਼ਨ 40 ਡਿਵੋਰਸ ਐਕਟ ਕਹਿ ਰਿਹਾ ਜੀ। ਸੋ ਅੱਗੋਂ ਮੈਂ ਚੱਲਾਂ, ਐਕਚੁਅਲ ਮੈਰਿਜ ਵਿਦ ਆਲ ਨੈਸੈਸਰੀ ਰਾਈਟਸ ਐਂਡ ਰਿਚੁਅਲਸ, ਪਨਿਸ਼ਮੈਂਟ ਫਾਈਨ ਜਿਹੜਾ ਉਹ ਮਤਲਬ ਤੁਹਾਨੂੰ ਦੱਸਿਆ ਉਮਰ ਕੈਦ ਤੱਕ ਜਾ ਸਕਦੀ ਹੈ, ਅਤੇ ਕੰਟਰੈਕਟ ਮੈਰਿਜ ਵਿਚ ਇਜ਼ ਬੇਸਿਕਲੀ ਅ ਫੇਕ ਮੈਰਿਜ ਡਨ ਟੂ ਸੈਟਲ ਇਨ ਅਬਰੋਡ ਇਜ਼ ਅਵੋਇਡ ਮੈਰਿਜ, ਜਿਵੇਂ ਮੈਂ ਤੁਹਾਨੂੰ ਕਿਹਾ ਸੀ ਮਰਡਰ ਕਰਨਾ ਆਪਾਂ ਜਗਤ ਦਾ। ਮਲਨ ਸਾਹਿਬ, ਜਿਹੜੀ ਤੁਸੀਂ ਗੱਲ ਕੀਤੀ ਹੈ ਸੁਪਰੀਮ ਕੋਰਟ ਨੇ ਵੀ ਇਸ ਨੂੰ ਦੱਸਿਆ ਨਾ ਜੀ, ਜਦੋਂ ਫੇਕ ਕਹਿ ਦਿੱਤਾ, ਜਦੋਂ ਫੇਕ ਦਾ ਮਤਲਬ ਇਹ ਹੈ ਕਿ ਕੰਟਰੈਕਟ ਫੇਕ ਸੀਗਾ, ਤੇ ਇਸ ਦੇ ਉੱਤੇ ਕਾਰਵਾਈ ਕੀ ਹੈਗੀ ਫਿਰ, ਅੱਗੇ ਐਕਸ਼ਨ ਕੀ ਲਿਆ ਜਾਵੇਗਾ? 420 ਮੈਂ ਤਾਂ ਕਿਹਨਾਂ ਦੇ ਉੱਤੇ 420 ਦੋਨਾਂ ਦੇ ਬਣਦੀ ਹੈ, ਬਣਦੀ ਤੇ ਦੋਨਾਂ ਦੇ ਹੈ, ਪਰ ਇਹਦੇ ਵਿੱਚ ਸਾਡੀਆਂ ਫਿਰ ਅਦਾਲਤਾਂ ਮੈਂ ਕਹਾਂ ਥੋੜ੍ਹਾ ਰਿਲੈਕਸ ਇਹ ਕਰ ਦਿੰਦੀਆਂ ਕਿ ਜਿਸ ਬੰਦੇ ਨੇ ਪੈਸੇ ਖਾ ਕੇ ਬੈਨੀਫਿਟ ਚੁੱਕ ਲਿਆ, ਦੂਜੇ ਨੂੰ ਨੁਕਸਾਨ ਪਹੁੰਚਾਇਆ, ਉਹਨੂੰ ਤੁੰਨੋ, ਨੋ ਡਾਊਟ ਉਹਨੂੰ ਵੀ ਮਤਲਬ ਸ਼ਰਮਿੰਦਾ ਕਰਦੀ ਹੈ, ਮਾਨਯੋਗ ਅਦਾਲਤ ਉਹਦੇ ਤੇ ਵੀ ਕੰਟੈਂਪਟ ਉਹ ਕਰਦੀ ਹੈ, ਕਮੈਂਟ ਕਰਦੀ ਹੈ ਕਿ ਤੂੰ ਗਲਤ ਕੰਮ ਕੀਤਾ ਹੈ, ਆਲ ਤੋਂ ਤੇਰਾ ਮੋਨੀਟਰੀ ਲਾਸ ਹੋਇਆ। ਜਿਵੇਂ ਆਪਾਂ ਕਮੇਟੀਆਂ ਪਾਉਂਦੇ ਹਾਂ ਭਾਜੀ, ਕਮੇਟੀਆਂ ਪਾ ਕੇ ਤੁਸੀਂ ਅਦਾਲਤ 'ਚ ਜਾਓ, ਮੈਂ ਕਮੇਟੀ ਪਾਈ ਸੀ, ਕਮੇਟੀ ਇਲੀਗਲ ਹੈ, ਉਹਨੂੰ ਕੋਈ ਵੀ ਲੀਗਲ ਸ਼ੇਪ ਨਹੀਂ ਦਿੱਤੀ ਜਾ ਸਕਦੀ, ਤੁਹਾਡੀ ਮਾਰ ਗਿਆ ਕਮੇਟੀ ਤੇ ਗੱਲ ਖਤਮ ਹੋ ਗਈ। ਮਤਲਬ ਸਾਹਿਬ ਫਿਰ ਮਸਲੇ ਦਾ ਹੱਲ ਕੀ ਹੈ? ਆਪਾਂ ਚਲੋ ਜਦੋਂ ਸੁਪਰੀਮ ਕੋਰਟ ਨੇ ਵੀ ਕਿਹਾ ਤਾਂ, ਹੋਰ ਵੀ ਸਭ ਨੇ ਜਿੱਦਾਂ ਤੁਸੀਂ ਗੋਵਾ ਦੀ ਉਦਾਹਰਣ ਦਿੱਤੀ ਹੈਗੀ ਆ, ਉਹ ਕਹਿੰਦੇ ਹੈਗਾ ਇਲੀਗਲ, ਦੋਨਾਂ ਤੋਂ ਦੋਨਾਂ ਬੰਦਿਆਂ ਉੱਤੇ ਪਰਚਾ ਕਰੋ ਅਤੇ ਚੱਕ ਕੇ ਅੰਦਰ ਕਰੋ, ਇਹ ਗੱਲ ਬਣਾ ਕੇ ਨਾ। ਪਰ ਜੇ ਆਪਾਂ ਇੱਦਾਂ ਦੀ ਸਿਚੁਏਸ਼ਨ ਹੀ ਨਾ ਬਣੇ, ਕੰਟਰੈਕਟ ਮੈਰਿਜ ਵਾਲਾ ਸਿਸਟਮ ਹੀ ਖਤਮ ਹੋ ਜਾਏ ਆਪਣੇ ਇੱਥੇ, ਤੇ ਉਹਦੇ ਲਈ ਕਿਹਨੂੰ ਜ਼ਿੰਮੇਵਾਰ ਬਣਾਇਆ ਜਾ ਸਕਦਾ ਹੈ? ਮੈਨੂੰ ਕੀ ਆਪਣੇ ਸੋਧਾ ਕਰਨ ਦੀ ਲੋੜ ਹੈਗੀ ਹੈ ਕਾਨੂੰਨ ਵਿੱਚ ਕੁਛ? ਕਾਨੂੰਨ 'ਚ ਪਹਿਲੀ ਗੱਲ ਸੋਧ ਕਰਨ ਦੀ ਕੀ ਲੋੜ ਹੈ ਕਿ ਇੱਕ ਤਾਂ ਪਹਿਲਾਂ ਇੱਕ ਪੂਰੀ ਐਪ ਬਣੇ ਪ੍ਰੋਪਰ ਮੈਰਿਜ ਰਜਿਸਟਰੇਸ਼ਨ, ਜਿਹੜਾ ਬੰਦਾ ਮੈਰਿਜ ਕਰਾਉਣ ਆਇਆ ਨਾ ਐਨ ਆਰ ਆਈ, ਉਹਦੇ ਵਾਸਤੇ ਇੱਕ ਪ੍ਰੋਪਰ ਐਪ ਹੋਵੇ, ਉਹ ਆਪਣਾ ਪੂਰਾ ਬਾਇਓਡਾਟਾ। ਉਹ ਤਾਂ ਚਲੋ ਐਨ ਆਰ ਆਈ ਦਾ ਮਸਲਾ ਹੋ ਗਿਆ, ਇੰਡੀਆ ਦਾ ਵੀ, ਆਪਣੇ ਪੰਜਾਬ ਦੀ ਕੁੜੀ ਇੱਥੇ ਪੜ੍ਹਦੀ ਹੈ, ਇੱਥੇ ਹੀ ਨਾਲ ਪਿੰਡ ਦੇ ਵਿੱਚ ਕੋਈ ਮੁੰਡਾ ਲੱਭਦੀ ਹੈ ਜੀ, ਚਲੋ ਜੀ, ਉਸ ਤੋਂ ਬਾਅਦ ਗੱਲ ਚੱਲਦੀ ਹੈ ਕਿ 25 ਲੱਖ 40 ਲੱਖ ਰੁਪਇਆ ਲਾਊਗਾ ਮੁੰਡੇ ਵਾਲਾ ਪਰਿਵਾਰ, ਕੁੜੀ ਆਇਲਸ ਕੀਤੀ ਹੈ, ਚੱਲੇ ਜੀ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਕਿਤੇ ਵੀ ਹੋ ਜਾ, ਬਿਲਕੁਲ। ਉਸ ਤੋਂ ਬਾਅਦ ਹੌਲੀ ਹੌਲੀ ਮੁੰਡੇ ਨੂੰ ਲੈ ਜਾਏਗਾ। ਮਸਲਾ ਤਾਂ ਆਪਣਾ ਇਹ ਹੈਗਾ ਕਿ ਦੋਨੋਂ ਹੀ ਇੱਥੇ ਤੋਂ ਹੈਗੇ ਨੇ, ਅਤੇ ਇੱਥੋਂ ਦੇ ਜਿਹੜੇ ਆਪਣੇ ਵਿਆਹ ਵਾਲੇ ਝੰਝਟ ਹੈਗੇ ਨੇ, ਇਹਨੂੰ ਆਪਾਂ ਕਿਵੇਂ ਨਿਪਟਾਈਏ? ਲਾਲਚ ਬੁਰੀ ਬਲਾ ਹੈ। ਨਹੀਂ ਉਹ ਤਾਂ ਹੈਗਾ, ਬਲਾ ਤਾਂ ਹੈਗੀ, ਤਾਂ ਹੀ ਅੱਜ ਕੇਸ ਫਸੇ ਹੋਏ ਨੇ ਬਾਹਰ ਵਿਦੇਸ਼ਾਂ 'ਚ। ਨਹੀਂ, ਸਭ ਤੋਂ ਪਹਿਲਾਂ ਚਲੋ ਮੁੰਡੇ ਨੇ ਕੁੜੀ ਨੂੰ ਲੱਭ ਲਿਆ, ਕੁੜੀ ਨੇ ਮੁੰਡੇ ਨੂੰ ਲੱਭ ਲਿਆ, ਆਪਸ 'ਚ ਕੰਟਰੈਕਟ ਮੈਰਿਜ ਕਰਾ ਰਹੇ ਨੇ, ਜੇ ਇੱਕ ਦੂਜੇ ਨੂੰ ਜਾਣਦੇ ਨੇ, ਘੱਟੋ ਘੱਟ ਪਹਿਲਾਂ ਅਖਬਾਰਾਂ 'ਤੇ ਜਿਹੜੀਆਂ ਗੰਦੀਆਂ ਐਡ ਆਉਂਦੀਆਂ ਪਈਆਂ, ਉਹਨਾਂ ਨੂੰ ਬੰਦ ਕਰਾਈਏ, ਰਾਈਟ। ਔਰ ਦੂਜੀ ਗੱਲ, ਜਿਹੜਾ ਵੀ ਪਰਿਵਾਰ, ਜਿਹੜੇ ਦੂਜੇ ਪਰਿਵਾਰ ਨਾਲ ਵਿਆਹ ਕਰਾਉਣ ਜਾਂਦਾ, ਉਹਦੀ ਹੈਸੀਅਤ 'ਤੇ ਵੇਖੋ, ਘਰ ਕਿੰਨਾ ਕੁ ਚੰਗਾ ਹੈ, ਰੱਖ ਰਖਾਵ ਕਿੱਦਾਂ ਦਾ ਚੰਗਾ ਹੈ। ਜਿਹੜੀਆਂ ਚੀਜ਼ਾਂ ਤੁਸੀਂ ਬਾਅਦ 'ਚੋਂ ਫੋਲਦੇ ਹੋ, ਕਿਉਂ ਨਹੀਂ ਉਹ ਤੁਸੀਂ ਪਹਿਲਾਂ ਫੋਲਦੇ? ਉਹਦਾ ਦੇਖੋ ਨਾ, ਮੇਰੀ ਸਰ ਇੱਕ ਹੈਸੀਅਤ ਹੈ ਕਿ ਲੈਵਲ ਹੈ, ਮੈਂ ਆਪਣੇ ਤੋਂ ਬਹੁਤ ਥੱਲੇ ਵੀ ਨਹੀਂ ਜਾਵਾਂਗਾ ਅਤੇ ਬਹੁਤ ਉੱਚਾ ਵੀ ਨਹੀਂ ਜਾਵਾਂਗਾ। ਮੈਂ ਉਹਦੇ ਘਰ ਵੀ ਆਪਣੀ ਬੇਟੀ ਨਹੀਂ ਵਿਆਹਾਂਗਾ ਜਿਹਦੇ ਘਰ ਜਹਾਜ਼ ਅਤੇ ਹੈਲੀਕਾਪਟਰ ਨੇ, ਕਿਉਂਕਿ ਮੈਂ ਉਹਦੇ ਨਾਲ ਮੱਥਾ ਹੀ ਨਹੀਂ ਲਾ ਸਕਦਾ। ਪੁਰਾਣੇ ਜ਼ਮਾਨੇ 'ਚ ਅਸੀਂ ਇਹ ਕੋਈ ਵੇਖਦੇ ਸੀ ਕਿ ਆਪਣੇ ਬਰਾਬਰ ਜਿਹਦਾ ਪਰਿਵਾਰ ਹੋਵੇ ਬਾਈ, ਬਹੁਤਾ ਉੱਚਾ ਵੀ ਨਾ ਹੋਵੇ, ਬਹੁਤਾ ਨੀਵਾਂ ਵੀ ਨਾ ਹੋਵੇ। ਇਸੇ ਤਰ੍ਹਾਂ ਉਹੋ ਜਿਹੀਆਂ ਚੀਜ਼ਾਂ ਲੱਭਣੀਆਂ ਸ਼ੁਰੂ ਕਰੋ, ਲਾਲਚ ਬੰਦ ਕਰੋ। ਜਿਹੜਾ ਮੁੰਡਾ 35 ਲੱਖ ਰੁਪਇਆ ਕੁੜੀ 'ਤੇ ਲਾ ਰਿਹਾ ਹੈ ਜਾਂ ਕੁੜੀ ਉਸ ਮੁੰਡੇ 'ਤੇ ਲਾ ਰਹੀ ਹੈ, ਤਾਂ ਕਿਉਂ ਨਹੀਂ ਉਨੀ ਮਿਹਨਤ ਕਰਕੇ, ਪੜ੍ਹਾਈ ਕਰਕੇ, ਆਈਲਸ ਆਪਣੀ ਪੂਰੀ ਕਰਕੇ ਲੈ ਜਾਂਦਾ? ਮਤਲਬ ਸਾਹਿਬ, ਇੱਕ ਕੀ ਵੱਡਾ ਕਾਰਨ ਇਹ ਹੋ ਸਕਦਾ ਕਿ ਆਪਾਂ ਚਲੋ ਇੱਕ ਪੱਖ ਨੂੰ ਦੇਖ ਰਹੇ ਹਾਂ, ਜੇ ਆਪਾਂ ਦੂਜੇ ਕੁੜੀਆਂ ਦੇ ਵੀ ਪੱਖ ਨੂੰ ਦੇਖੀਏ, ਕੋਈ ਨਾ ਕੋਈ ਤਾਂ ਮਜਬੂਰੀ ਹੋਣੀ ਹੈ ਕਿ ਮੁੰਡੇ ਨੂੰ ਨਹੀਂ ਲੈ ਕੇ ਜਾ ਰਹੀ ਹੈ ਨਾ ਉੱਥੇ, ਅਤੇ ਜੇ ਇੱਥੇ ਕੰਟਰੈਕਟ ਹੋ ਜਾਂਦਾ, ਗੱਲ ਸੁਣ ਲਿਓ ਕਰੀ, ਇੱਥੇ ਵਿਆਹ ਹੁੰਦਾ, ਕੁੜੀ ਚਲੀ ਜਾਂਦੀ ਹੈ ਪੜ੍ਹਨ ਵਿਦੇਸ਼ ਦੇ ਵਿੱਚ, ਉੱਥੇ ਕੱਲ੍ਹ ਨੂੰ ਨੌਕਰੀ ਵੀ ਉਹਨੂੰ ਮਿਲ ਜਾਂਦੀ ਹੈ, ਸਪਾਊਸ ਵੀਜ਼ੇ ਦੇ ਉੱਤੇ ਆਪਣੇ ਘਰ ਵਾਲੇ ਨੂੰ ਸੱਦ ਸਕਦੀ ਹੈ, ਪਰ ਕੁੜੀ ਨੂੰ ਇਹ ਲੱਗਦਾ ਹੋਵੇ ਕਿਤੇ ਯਾਰ ਮੁੰਡਾ ਉਨੇ ਲੈਵਲ ਦਾ ਪੜ੍ਹਿਆ ਲਿਖਿਆ ਹੈ ਨੀਗਾ, ਮੇਰੇ ਉੱਤੇ ਆ ਕੇ ਬੋਝ ਬਣ ਜੂਗਾ, ਕਿਉਂਕਿ ਬਾਹਰ ਜਿਹੜੀ ਵਿਦੇਸ਼ ਦੀ ਲਾਈਫ ਹੈਗੀ ਹੈ, ਇਹ ਮੰਨਿਆ ਜਾਂਦਾ ਕਿ ਉੱਥੇ ਦੋਨੋਂ ਮੀਆਂ ਬੀਬੀ ਨੂੰ ਕਮਾਉਣਾ ਪੈਂਦਾ, ਤਾਂ ਜਾ ਕੇ ਖਰਚੇ ਜਿਹੜੇ ਪੂਰੇ ਹੁੰਦੇ ਨੇ। ਕੀ ਵੱਡਾ ਕਾਰਨ ਇੱਕ ਇਹ ਹੋ ਸਕਦਾ ਕਿ ਘੱਟ ਪੜ੍ਹੇ ਲਿਖੇ ਮੁੰਡੇ ਕਰਕੇ ਕੁੜੀ ਨੂੰ ਇਹ ਲੱਗਦਾ ਕਿ ਇੱਥੇ ਤਾਂ ਸਿਸਟਮ ਤਾਂ ਹੋਰ ਹੈਗਾ, ਇਹ ਆਉਣ ਵਾਲੇ ਸਮੇਂ 'ਚ ਮੇਰੇ 'ਤੇ ਵੀ ਬੋਝ ਬਣੂਗਾ, ਦੇਸ਼ ਉੱਤੇ ਵੀ ਬੋਝ ਬਣੂਗਾ। ਕੁੜੀ ਜਾ ਕੇ ਉੱਥੇ ਡੀਸੀ ਲੱਗੀ ਹੈ, ਉਹ ਵੀ ਲੇਬਰ ਜੋਬ ਕਰਦੀ ਪਈ ਹੈ, ਅਤੇ ਇਹਨੇ ਵੀ ਲੇਬਰ ਜੋਬ ਹੀ ਕਰਨੀ ਹੈ ਜਾ ਕੇ, ਅਤੇ ਲੇਬਰ ਜੋਬ ਜਿੰਨੀ ਛੋਟੀ ਲੇਬਰ ਜੋਬ ਕਰੇਗਾ ਪੈਸੇ ਉਨੇ ਵੱਧ ਕਮਾਏਗਾ, ਨੋ ਡਾਊਟ ਉਹ ਫਿਜ਼ੀਕਲ ਲੇਬਰ ਹੋਏਗੀ। ਤੇ ਜੇ ਕੁੜੀ ਜਾ ਕੇ ਉੱਥੇ ਡੀਸੀ ਨਹੀਂ ਲੱਗੀ ਜਾਂ ਮੁੰਡਾ ਉੱਥੇ ਡੀਸੀ ਨਹੀਂ ਲੱਗਾ, ਤੇ ਫਿਰ ਵਿਆਹ ਕਿਉਂ ਕਰਾਉਂਦੀ ਪਈ ਪੈਸੇ ਦੇ ਲਾਲਚ ਨੂੰ, ਜਾਂ ਵਿਆਹ ਕਿਉਂ ਕਰਾਉਂਦਾ ਪਿਆ ਉਹ ਪੈਸੇ ਦੇ ਲਾਲਚ ਨੂੰ? ਫਿਰ ਬਰਾਬਰ ਦਾ ਮੁੰਡਾ ਕੁੜੀ ਲੱਭ ਲਓ ਅਤੇ ਲੈ ਜਾਓ ਬਾਹਰ, ਬਰਾਬਰ ਦਾ ਲੱਭ ਲਾਉਣਾ ਵੀ ਤੇਰੇ ਵੀ 6 ਬੈਂਡ, ਮੇਰੇ ਵੀ 6 ਬੈਂਡ, ਤੇਰੇ ਵੱਲੋਂ ਫਾਈਲ ਲਾਵਾਂਗੇ, ਮੇਰੇ ਵੱਲੋਂ ਲਾਵਾਂ, ਮੈਂ ਹੁਣ ਫਾਈਲ ਲਾਉਣੀ ਹੈ ਕੈਨੇਡਾ ਦੀ, ਅਤੇ ਮੈਂ ਸੋਚਦਾ ਮੈਂ ਵਾਈਫ ਵੱਲੋਂ ਲਾਵਾਂਗੇ, ਆਪਣੇ ਵੱਲੋਂ ਲਾਵਾਂ। ਸੋ ਕਾਬਲੀਅਤ ਬਰਾਬਰ ਕਰ ਲਓ, ਅਤੇ ਨਾਲੇ ਬੈਂਡ ਇਕੱਲਿਆਂ ਨਾਲ ਨਹੀਂ,
ਪੈਸਿਆਂ ਵੱਲੋਂ ਵੀ ਬਰਾਬਰੀ ਹੋਵੇ, ਹੈਸੀਅਤ ਵੱਲੋਂ ਵੀ ਬਰਾਬਰੀ ਹੋਵੇ, ਪੜ੍ਹਾਈ ਵੱਲੋਂ ਵੀ ਬਰਾਬਰੀ ਹੋਵੇ ਤੇ 99% ਕੇਸਾਂ ਚ ਠੱਲ ਪੈ ਸਕਦੀ ਹੈ। ਮਤਲਬ ਸਾਹਿਬ ਇਸ ਮਾਮਲੇ ਦੇ ਵਿੱਚ ਜਿੱਦਾਂ ਪਹਿਲਾਂ ਆਪਣੇ ਘਰ ਦੇ ਵਿੱਚ ਜਿਵੇਂ ਕਲੇਸ਼ ਹੁੰਦਾ ਸੀ ਕੁੜੀ ਜਾਂ ਮੁੰਡੇ ਦਾ, ਹੈ ਨਾ, ਤੇ ਦੋਨੇ ਪਰਿਵਾਰ ਵਾਲੇ ਜਿਹੜੇ ਹੈਗੇ ਨੇ ਉਹ ਮੁੰਡੇ ਵਾਲੇ ਜਿਹੜੇ ਹੁੰਦੇ ਸੀ ਕੁੜੀ ਵਾਲੇ ਨੂੰ ਸਮਝਾਉਂਦੇ ਸੀ, ਕੁੜੀ ਵਾਲੇ ਮੁੰਡੇ ਵਾਲੇ ਨੂੰ, ਤੇ ਦੋਨੇ ਜਿਹੜਾ ਬਾਪ ਹੁੰਦਾ ਸੀ ਆਪਣੀ ਧੀ ਨੂੰ ਵੀ ਸਮਝਾਉਂਦਾ ਹੁੰਦਾ ਸੀ ਕਿ ਪੁੱਤ ਜਾ ਕੇ ਤੂੰ ਉਸ ਘਰ 'ਚ ਵਸਣਾ ਹੈਗਾ ਤੇ ਤੂੰ ਵੀ ਸੈੱਟ ਹੋ ਜਾ, ਤੇ ਮੁੰਡੇ ਵਾਲੇ ਨੂੰ ਵੀ ਗੱਲਾਂ ਕਹੀ ਜਾਂਦੇ ਸੀ, ਮਸਲੇ ਹੱਲ ਹੋ ਜਾਂਦੇ ਸੀਗੇ। ਤੇ ਅੱਜ ਦੇ ਸਮੇਂ ਜਿਹੜੇ ਤੁਹਾਡੇ ਕੋਲ ਕੇਸ ਆ ਰਹੇ ਨੇ, ਇਸ ਵਿੱਚ ਜਿਵੇਂ ਕੁੜੀ ਬਾਹਰ ਚਲੀ ਗਈ ਹੈ ਤੇ ਉਸ ਤੋਂ ਬਾਅਦ ਜਿਹੜੇ ਉਹਦੇ ਮਾਪੇ ਇੱਥੇ ਹੈਗੇ ਨੇ, ਉਸ ਪੇਰੈਂਟਸ ਦਾ ਕੀ ਰਵੱਈਆ ਹੁੰਦਾ? ਉਹ ਆਪਣੇ ਕੁੜੀ ਨਾਲ ਜਾ ਕੇ ਸਟੈਂਡ ਕਰਦੇ ਆ, ਮੁੰਡੇ ਵਾਲੇ ਨਾਲ ਪਰਿਵਾਰ ਨਾਲ ਖੜੇ? ਉਹਨਾਂ ਦੀ ਨੀਤ ਸਭ ਤੋਂ ਜ਼ਿਆਦਾ ਮਾੜੀ ਹੈ ਇਸ ਵੇਲੇ, ਸਭ ਤੋਂ ਜ਼ਿਆਦਾ ਮਾੜੀ। ਕਾਰਨ ਉਹ ਕਹਿੰਦੇ ਵੀ ਜਿੰਨਾ ਲਿਟੀਗੇਸ਼ਨ ਨੂੰ ਪ੍ਰੋਲੋਂਗ ਕਰ ਲਈਏ, ਕਿਉਂਕਿ ਇੱਕ ਤਾਂ ਅਸੀਂ ਪੈਸੇ ਖਾ ਲਏ ਆ, ਉਹ ਮੁੰਡੇ ਵਾਲਾ ਜਾਂ ਕੁੜੀ ਵਾਲਾ, ਮੈਂ ਉਹਦੀ ਗੱਲ ਕਰ ਰਿਹਾ ਜਿਹੜਾ ਇੱਥੇ ਰਹਿ ਗਿਆ, ਉਹ ਕਹਿੰਦਾ ਵੀ ਇੱਕ ਤਾਂ ਅਸੀਂ ਪੈਸੇ ਖਾ ਲਏ ਆ, ਕੁੜੀ ਨੇ ਜਾਂ ਉੱਧਰ ਮੁੰਡੇ ਨੇ ਪੈਸੇ ਖਾ ਲਏ ਆ, ਅਸੀਂ ਮਜ਼ੇ ਲੁੱਟਦੇ ਪਏ ਹਾਂ, ਕੁੜੀ ਸਾਡੀ ਜਾਂ ਮੁੰਡਾ ਸਾਡਾ ਸੈਟਲ ਹੋ ਜਾਣਾ, ਇਹਨੂੰ ਆਪਾਂ ਲੱਤ ਮਾਰਾਂਗੇ ਤੇ ਆਪਾਂ ਵਿਹਲੇ ਹੋ ਜਾਵਾਂਗੇ, ਔਰ ਇਹੋ ਹੀ ਜੇ ਉਹਨਾਂ 'ਤੇ ਪਰਚਾ ਹੋ ਜਾਏ, ਕੁੜੀ ਡਿਪੋਰਟ ਹੋ ਜਾਏ, ਮੈਂ ਕਹਿੰਦਾ 100 ਬੰਦਾ ਕੁੜੀ ਜਾਂ ਮੁੰਡਾ ਡਿਪੋਰਟ ਇੱਕ ਵਾਰੀ ਕਰਾ ਦਿਓ ਸਰਕਾਰ ਸਾਡੀ, ਜਾਓ ਤੇ ਅਖਬਾਰ 'ਚ ਐਡ ਦੇਣ ਤੇ ਐਕਟ ਬਣਾ ਦੇ ਵੀ 5 ਸਾਲ ਸਜ਼ਾ ਹੈ, ਇਹੋ ਜਿਹੀ ਐਡ ਦੇਣ 'ਤੇ ਠੱਲ ਪੈਣੀ ਸ਼ੁਰੂ ਹੋ ਜਾਏਗੀ। ਜਿਹੜਾ ਇਹੋ ਜਿਹਾ ਵਿਆਹ ਕਰਾਵੇ, ਜਿਹੜੀ ਇਹੋ ਜਿਹਾ ਕੱਲ ਨੂੰ ਇਹੋ ਜਿਹੀ ਜਿਹੜਾ ਕੰਪਲੇਂਟ ਦੇਵੇ, ਉਹਦੀ ਕੰਪਲੇਂਟ ਦੋਨਾਂ ਨੂੰ ਅੰਦਰ ਕਰੇ ਚੁੱਕ ਕੇ। ਸੋ ਮੱਲਣ ਸਾਹਿਬ, ਆਪਾਂ ਨੂੰ ਸਮਾਂ ਵੀ ਜ਼ਿਆਦਾ ਨਹੀਂ ਦੇ ਰਿਹਾ, ਅਤੇ ਅਗਲੇ ਹਫ਼ਤੇ ਕੀ ਸੋਚਿਆ, ਕਿਸ ਮੁੱਦੇ ਨੂੰ ਆਪਾਂ ਲੈ ਕੇ ਆਈਏ? ਇਸ ਮੁੱਦੇ ਨੂੰ ਵੀ ਲੈਂਦੇ ਹਾਂ, ਪਲੱਸ ਅਸੀਂ ਇਹ ਲਿਖਾਂਗੇ ਕਿ ਅਗਲੀ ਵਾਰ ਕਰਦੇ ਕਿ ਟਰੱਕ ਡਰਾਈਵਰ ਜਾਂ ਡਰਾਈਵਰ ਇੰਡੀਆ ਤੋਂ ਬਾਹਰ ਜਾ ਕੇ ਕਿਵੇਂ ਬਣੀਏ, ਜਿਹੜੇ ਸਾਡੇ ਪੰਜਾਬ 'ਚ ਭੈਣ ਭਰਾ ਬੈਠੇ ਨੇ, ਉਹ ਤਰੀਕੇ ਨਾਲ ਲੀਗਲ ਤਰੀਕੇ ਨਾਲ ਬਾਹਰ ਜਾਣਾ ਚਾਹੁੰਦੇ ਨੇ। ਤੁਸੀਂ ਨਰਸਿੰਗ ਕਰਦੇ ਪਏ ਹੋ, ਨਰਸਿੰਗ ਕਰਕੇ ਬਾਹਰ ਜਾਣਾ ਚਾਹੁੰਦੇ ਹੋ, ਤੁਸੀਂ ਵਕੀਲ ਹੋ, ਵਕੀਲ ਬਾਹਰ ਜਾਣਾ ਚਾਹੁੰਦੇ ਹੋ ਵਕਾਲਤ ਪੂਰੀ ਕਰਕੇ, ਕਿੱਦਾਂ ਤੁਹਾਡਾ ਪ੍ਰੋਸੀਜਰ ਹੈ ਆਪਣੀ ਪੜ੍ਹਾਈ ਨੂੰ ਅਪਰੂਵ ਕਰਾਉਣ ਦਾ, ਕੀ ਤੁਹਾਡੀ ਮਿਨੀਮਮ ਕੁਆਲੀਫਿਕੇਸ਼ਨ ਚਾਹੀਦੀ ਹੈ, ਔਰ ਇੱਦਾਂ ਦੇ ਕੁਛ ਮੁੱਦੇ ਬਾਕੀ ਸਾਡੇ ਭੈਣ ਭਰਾ ਸਾਨੂੰ ਵਟਸਐਪ ਕਰਨ, ਸਾਨੂੰ ਦੱਸਣ ਤੁਹਾਡੇ ਮੁੱਦੇ ਕੀ ਨੇ, ਜ਼ਮੀਨੀ ਮੁੱਦੇ ਨੇ, ਉਹ ਆਪਾਂ ਉਹ ਚੀਜ਼ਾਂ ਵੀ ਵਿਚਾਰਾਂਗੇ, ਔਰ ਇਹਦੇ ਤੇ ਵੀ ਥੋੜ੍ਹੇ ਜਿਹਾ ਅਗਲੀ ਵਾਰ ਜਿਹੜਾ ਬਚਿਆ ਸੈਸ਼ਨ ਹੈ ਉਹਦੇ ਤੇ ਵੀ ਭੜਾਸ ਕੱਢਾਂਗੇ ਆਪਾਂ ਆਪਣੀ। ਸੋ ਮੈਂ ਆਪਣੇ ਦਰਸ਼ਕਾਂ ਨੂੰ ਦੱਸਦਾ ਕਿ ਮੱਲਣ ਸਾਹਿਬ ਸ਼ੁੱਕਰਵਾਰ ਵਾਲੇ ਦਿਨ ਭਾਰਤ ਦੇ ਸਮੇਂ ਤੱਕ ਸ਼ਾਮ 6:30 ਦਾ ਟੀ ਵੀ ਉੱਤੇ ਆਉਂਦੇ ਨੇ, ਲਾਈਵ ਹੁੰਦੇ ਨੇ, ਜਿਹੜੇ ਤੁਹਾਡੇ ਸਵਾਲ ਹੁੰਦੇ ਨੇ ਉਹ ਜਵਾਬ ਵੀ ਦਿੰਦੇ ਨੇ, ਉਹਨਾਂ ਦੀ ਤਸਵੀਰ ਦੇ ਨਾਲ ਉਹਨਾਂ ਦਾ ਇੱਕ ਨੰਬਰ ਵੀ ਚੱਲ ਰਿਹਾ, ਅਤੇ ਤੁਸੀਂ ਉਹ ਨੰਬਰ ਨੋਟ ਕਰ ਲਿਓ ਜੇ ਤੁਹਾਡੇ ਮਨ 'ਚ ਕੋਈ ਸਵਾਲ ਹੁੰਦਾ ਐਨਰਜ ਪ੍ਰਤੀ, ਅਤੇ ਉਹ ਤੁਸੀਂ ਇਹਨਾਂ ਨੂੰ ਵਟਸਐਪ ਕਰ ਦਿਆ ਕਰੋ ਕਿ ਇਸ ਵਿਸ਼ੇ ਦੇ ਉੱਤੇ ਤੁਸੀਂ ਚਰਚਾ ਕਰੋ ਜ਼ਰੂਰ, ਅਤੇ ਹੋਰ ਵੀ ਕੋਈ ਸਵਾਲ ਹੋਏ ਤਾਂ ਤੁਸੀਂ ਇਹਨਾਂ ਕੋਲੋਂ ਫੋਨ ਕਰ ਕਰਕੇ ਉਸ ਬਾਰੇ ਜਾਣਕਾਰੀ ਲੈ ਸਕਦੇ ਹੋ। ਮੱਲਣ ਸਾਹਿਬ, ਤੁਸੀਂ ਵੀ ਕੀਮਤੀ ਸਮਾਂ ਕੱਢ ਕੇ ਆਏ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਮੇਰੇ ਭੈਣ ਭਰਾਵਾਂ ਦਾ, ਦਰਸ਼ਕਾਂ ਦਾ ਪਿਆਰ ਹੈ ਜਿਹੜੇ ਮੈਨੂੰ ਸੱਦ ਲੈਂਦੇ ਨੇ ਇੱਥੇ, ਤੇ ਤੁਹਾਡਾ ਸਭ ਤੋਂ ਜ਼ਿਆਦਾ ਤੁਹਾਡੀ ਚਾਹ ਬੜੀ ਸਵਾਦ ਹੁੰਦੀ ਹੈ, ਕਾਲ ਆ ਗਈ ਜਾਂਦੇ ਜਾਂਦੇ, ਲੈ ਲਈ ਆਪਾਂ ਜੀ, ਲੈ ਲਈ ਲੈ ਲਈ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ, ਟੀਵੀ ਸੈੱਟ ਦੀ ਆਵਾਜ਼ ਬੰਦ ਕਰ ਲਿਓ ਜੀ, ਸਾਡੇ ਨਾਲ ਗੱਲ ਕਰ ਲਓ। ਹੈਲੋ, ਸੋ ਲੱਗਦਾ ਫੋਨ ਕੱਟਿਆ ਗਿਆ। ਸੋ ਮੱਲਣ ਸਾਹਿਬ, ਅਗਲੇ ਹਫ਼ਤੇ ਫਿਰ ਮਿਲਦੇ ਹਾਂ ਆਪਾਂ ਜੀ, ਬਿਲਕੁਲ ਮਿਲਦੇ ਰਹਾਂਗੇ, ਤੁਹਾਡਾ ਸਭ ਦਾ ਪਿਆਰ ਹੈ ਤੇ ਤੁਹਾਡੀ ਵਧੀਆ ਚਾਹ, ਸਵਾਦ ਚਾਹ ਹੈ ਜਿਹੜੀ ਮੈਨੂੰ ਖਿੱਚ ਲਿਆਉਂਦੀ ਹੈ ਜੀ ਜੀ, ਅਸੀਂ ਦੌੜੇ ਦੌੜੇ ਆਉਂਦੇ ਹਾਂ, ਅੱਜ ਵੀ ਟਾਈਮ ਬੜਾ ਸ਼ੋਰਟ ਸੀ, ਮੈਂ ਲਾਸਟ ਮੂਮੈਂਟ 'ਤੇ ਆਇਆ, ਪਰ ਐਨੀਵੇ ਇਹ ਜਿਹੜਾ ਖਿੱਚ ਹੈ, ਜਿਹੜੀ ਖਿਚਾਵ ਹੈ, ਜਿਹੜਾ ਪਤਾ ਨਹੀਂ ਕਿੱਥੋਂ ਕਿੱਥੋਂ ਕਿਹੜੀਆਂ ਭਾਵਨਾਵਾਂ ਨੇ ਜਿਹੜੀਆਂ ਮੈਨੂੰ ਇੱਥੇ ਆਉਣ ਨੂੰ ਮਜਬੂਰ ਕਰਦੀਆਂ ਜੀ ਜੀ, ਈਵਨ ਮੈਂ ਬਾਹਰ ਵੀ ਹੁੰਦਾ, ਮੈਂ ਦੀ ਜਦੋਂ ਬਾਂਹ ਵੀ ਟੁੱਟੀ ਸੀ ਉਦੋਂ ਵੀ ਆਪਾਂ ਆਉਂਦੇ ਰਹੇ ਹਾਂ, ਈਵਨ ਸਕਾਈਪ 'ਤੇ ਜੁੜਦੇ ਹਾਂ, ਭਾਵਨਾ ਤਾਂ ਆਪਣੇ ਕੋਈ ਵੀ ਨਹੀਂ ਹੈਗੀ ਇੱਥੇ, ਨਹੀਂ ਭਾਵਨਾ ਮਤਲਬ, ਅੱਛਾ ਭਾਵਨਾ, ਮਜ਼ਾਕ ਵੀ ਕਦੇ ਕਦੇ ਨਹੀਂ ਨਹੀਂ ਕਰਨਾ ਚਾਹੀਦਾ, ਆਪਾਂ ਪਰਿਵਾਰ ਹਾਂ, ਸਾਡਾ ਪਰਿਵਾਰ ਸਾਡੇ ਨਾਲ। ਮੈਂ ਆਪਣੇ ਦਰਸ਼ਕਾਂ ਨੂੰ ਦੱਸਦਾ ਕਿ ਹੁਣ ਭਾਰਤ ਦੇ ਸਮੇਂ ਮੁਤਾਬਕ 8 ਵਜੇ ਥੋੜ੍ਹੀ ਜਿਹੀ ਮਤਲਬ ਕਿ ਅੱਧੇ ਘੰਟੇ ਬਾਅਦ ਸਾਡਾ ਹੈਲੋ ਪ੍ਰੋਗਰਾਮ ਵੀ ਚੱਲੇਗਾ, ਅਤੇ ਹੈਲੋ ਪੰਜਾਬ ਪ੍ਰੋਗਰਾਮ, ਅਤੇ ਉਸ ਵਿੱਚ ਅਸੀਂ ਸਿਆਸੀ ਮੁੱਦੇ ਵਿਚਾਰਾਂਗੇ, ਕੁਲਵਿੰਦਰ ਜੀ ਮੇਰੇ ਨਾਲ ਹੋਣਗੇ ਉਸ ਪ੍ਰੋਗਰਾਮ ਲਈ, ਵੀ ਤੁਸੀਂ ਤਿਆਰ ਰਹੋ, ਹੁਣ ਅੱਧੇ ਘੰਟੇ ਦਾ ਤੁਹਾਡੇ ਕੋਲ ਬ੍ਰੇਕ ਹੈਗਾ, ਤੁਸੀਂ ਚਾਹ ਪਾਣੀ ਪੀਣਾ ਤੁਸੀਂ ਪੀ ਸਕਦੇ ਹੋ, ਅੱਧੇ ਘੰਟੇ ਬਾਅਦ ਮਿਲਦੇ ਆ, ਫਿਲਹਾਲ ਦੋ ਇਜਾਜ਼ਤ, ਤੁਸੀਂ ਦੇਖਦੇ ਰਹੋ ਆਮਦਨ ਟੀਵੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।